मंजू जी ऑन एयर टॉक टाइम पंजाबी दा शो जरा कि असी थोड़े लिए लेके आए हैं और एदे विच थानू असी मिलावांगे एक ऐसी शख्सियत नाल हर वेले जिन्हां तो असी ते तुसी बहुत ही अच्छी अच्छी गल्लां सिखांगे ते आपां गल्लां करांगे आमणे सामणे। कहिंदे ने कि अपनी माँ बोली पंजाबी एक ऐसी बोली हैगी है जिहड़ी कि बहुत ही मिठी हैगी है और जड़ा भी सुनता है उसका शागिर्द हो जाता है। और किन्ने ही लोग यह जे ने जड़े कि पंजाबी नहीं बोलते पर बोलना शुरू कर किया है उन्होंने और उन्होंने प्यार दिता है सत्कार दिता है। तो अपनी माँ बोली प्यार प्यार करने वाले हो अपने घर पंजाबी बोलो ताकि बच्चे भी उसी तरह प्यार करन जिस तरह कि दूसरे करते हैं। इस दे नाल ही अज कल एक बहुत ही भाणा वर्त्या जिदे विच कि साढ़े बहुत ही लैजेंड पंजाब दे सिंगर सरदूर सिकंदर जी इंतकाल कर गए हैं ते असी इस दुख वाले समय दे विच उन्हां दे परिवार दे नाल हाँ। साडा पूरा चैनल ते रब अगे दुआ करते हाँ कि वाहिगुरू उन्हां दी आत्मा नूं शांति देवे ते परिवार नूं भाणा मनन दा बल बख्शे। कहिंदे जिंदगी जिंदगी सजणा लंघ जाणी है जिवें तरीका जिंदगी सजणा लंघ जाणी है जिवें तरीका मौत ना वेखे उम्र किसी दी वक्त ना करे उडीका ते वक्त किसी दा उडीक नहीं करता हैगा। इस दे नाल ही मैं थानूं अज मुलाकात करावांगी टॉक टाइम दे विच डॉक्टर साहब हरमिंदर टक्यार जी दी जिहड़े कि साडे अरिज़ोना दे बाशिंदे ने ते उन्हां दे नाल असीं अज गल्लबात करांगे जिहदे विच असीं पहलां तां उन्हां दी गल्लबात दे नाल जुड़ांगे ते उन्हां दी ही कहानी उन्हां दी ज़बानी सुणांगे। ते मैं तुहाडा निघा स्वागत करदी हाँ डॉक्टर हरमिंदर टक्यार जी जस पंजाबी ते और तुहाडा बहुत बहुत धन्नवाद तुसीं साडे चैनल ते आए हो और अपना कीमती टाइम दिता है। डॉक्टर साहब सब तो पहला तो मैं थोड़ा पूछांगी कि तुसी कितों हो पिछोकड़ थोड़ा कितों हैगा और उदे बारे तुसी साडे दर्शकों नूं दसो। मैनू सारे श्रोतियां दा हर बंदे नूं मेरा नमस्कार सत श्री अकाल ते वालेकुम सलाम बच्चियां नूं प्यार ते बजुर्गां नूं पहरी पैना। मैं ओरिजिनली पंजाब हिंदुस्तान तो हैगा ते मैं बॉर्न होया सीगा बसी पठाने च बसी पठाना खरड़ तहसील दे विच एक शहर हैगा अजकल तो शहर ही बन गया 1540 दा उहदा उह बनिया सीगा ते उह पठान दा सिटी कहलांदा सी उस टाइम। जिहड़े मेरे एनसैस्ट्रल हैगे आ उह घड़ूएं तो सीगे घड़ूएं मरिंडे दे कोल एक बड़ा इतिहासिक पिंड है ਉੱਥੇ ਗੁਰੂ ਹਰਰਾਏ ਜੀ ਅਤੇ ਉੱਥੇ ਬਹੁਤ ਮਸ਼ਹੂਰ ਗੁਰਦੁਆਰਾ ਹੈਗਾ ਗੁਰਦੁਆਰਾ ਅਕਾਲਗੜ੍ਹ ਸਾਹਿਬ। ਮੇਰੇ ਦਾਦਾ ਜੀ ਬਸੀ ਪਠਾਣੇ ਦੇ ਵਿੱਚ ਵਕੀਲ ਸੀਗੇ ਉੱਥੇ ਮੇਰਾ ਬਰਥ ਹੋਇਆ ਸੀਗਾ ਅਤੇ ਫਿਰ ਮੇਰੇ ਡੈਡ ਜਿਨ੍ਹਾਂ ਨੇ ਕੈਮੀਕਲ ਇੰਜੀਨੀਅਰਿੰਗ ਕੀਤੀ ਸੀ ਉਹਨਾਂ ਨੇ ਫੈਕਟਰੀ ਖੋਲ੍ਹ ਲਈ ਸੀਗੀ ਲੁਧਿਆਣੇ ਫਿਰ ਅਸੀਂ ਲੁਧਿਆਣੇ ਚਲੇ ਗਏ। ਮੇਰੀ ਸਾਰੀ ਐਜੂਕੇਸ਼ਨ ਪ੍ਰੀ ਮੈਡੀਕਲ ਤੱਕ ਲੁਧਿਆਣੇ ਹੋਈ। ਮੈਂ ਕੁੰਦਨ ਵਿੱਦਿਆ ਮੰਦਿਰ ਇੱਕ ਨਾਮ ਦਾ ਸਕੂਲ ਸੀਗਾ ਉੱਥੇ ਪੜ੍ਹਿਆ ਅਤੇ ਲੁਧਿਆਣੇ ਤੋਂ ਬਾਅਦ ਫਿਰ ਮੈਂ ਗੌਰਮੈਂਟ ਮੈਡੀਕਲ ਕਾਲਜ ਪਟਿਆਲੇ ਚਲਾ ਗਿਆ ਉੱਥੇ ਮੈਂ MBBS ਕੀਤੀ ਫਰਦਰ ਸੈਕਟਰੀ ਦੇ ਵਿੱਚ ਕੀਤਾ ਅਤੇ ਉਹ ਤੋਂ ਬਾਅਦ ਅਸੀਂ ਫਿਰ ਸੈਟਲ ਹੋ ਗਏ ਸੀ ਚੰਡੀਗੜ੍ਹ ਜੀ। ਕਾਫੀ ਸਾਲ ਚੰਡੀਗੜ੍ਹ ਰਹੇ ਅਤੇ ਚੰਡੀਗੜ੍ਹ ਤੋਂ ਫਿਰ ਅਸੀਂ 1996 ਦੇ ਵਿੱਚ ਕਹਿੰਦੇ ਵੀ ਦਾਣਾ ਪਾਣੀ ਲਿਖਿਆ ਜਿੱਥੇ ਆਵਾਂ ਬੜੀ ਸੈਟਲ ਲਾਈਫ ਛੱਡ ਕੇ ਅਸੀਂ ਕੈਨੇਡਾ ਆ ਗਏ ਜੀ। ਕੈਨੇਡਾ ਦੇ ਵਿੱਚ ਚਲੇ ਤਾਂ ਗਏ ਕੁਛ ਮਹੀਨੇ ਮੇਰੀ ਜ਼ਿੰਦਗੀ ਇੱਦਾਂ ਦੀ ਸੀਗੀ ਜਿੱਦਾਂ ਮੈਂ ਗ੍ਰੇਡ 10th ਦੇ ਸਟੂਡੈਂਟ ਹੈਗਾ ਜੀ। ਲੋਕ ਸੈਟਲ ਹੋ ਕੇ ਆਉਂਦੇ ਆ ਠੀਕ ਹੈ ਅਨਸੈਟਲ ਵੀ ਆਉਂਦੇ ਆ ਪਰ ਮੈਂ ਸਾਡੀ ਲਾਈਫ ਬਹੁਤ ਸੈਟਲ ਸੀਗੀ ਉੱਥੇ ਜੀ ਅਤੇ ਮੈਨੂੰ ਐਂ ਲੱਗੇ ਗ੍ਰੇਡ 10th ਦਾ ਸਟੂਡੈਂਟ ਹੈਗਾ ਪਰ ਸਾਨੂੰ ਉੱਥੇ ਸਹਾਰਾ ਦਿੱਤਾ ਮੇਰੀ ਸਿਸਟਰ ਇਨ ਲਾ ਨੇ ਅਤੇ ਮੇਰੇ ਬ੍ਰਦਰ ਇਨ ਲਾ ਨੇ
ਉਹਨਾਂ ਨੇ ਕਿਹਾ ਵੀ ਪੰਨਾ ਹੀ ਫਾੜ ਦੇਣਾ, ਤੁਹਾਡੇ ਪਾਸਪੋਰਟ ਫਾੜ ਦੇਣਾ, ਤੁਸੀਂ ਵਾਪਸ ਜਾਣ ਦਾ ਨਾਮ ਦਿੱਤਾ। ਹਾਂਜੀ, ਵਾਹਿਗੁਰੂ ਦੀ ਮਿਹਰ ਰਹੀ, ਮੈਨੂੰ ਮੈਂਟਲ ਹੈਲਥ ਕਾਉਂਸਲਰ ਦੀ ਨੌਕਰੀ ਮਿਲ ਗਈ ਉੱਥੇ। ਡਾਕਟਰੀ ਵਾਲੇ ਤਾਂ ਕੈਨੇਡਾ 'ਚ ਇਹ ਲਿਖਿਆ ਹੋਇਆ ਸੀ, ਉਹਨਾਂ ਦਾ ਜਿਹੜਾ ਫਾਰਮ ਹੁੰਦਾ ਉੱਥੇ ਲਿਖਿਆ ਵੀ ਜੇ ਤੁਸੀਂ ਸੋਚਦੇ ਹੋ ਵੀ ਇੱਥੇ ਡਾਕਟਰ ਬਣ ਜਾਓਗੇ, ਤੁਸੀਂ ਭੁੱਲ ਜਾਓ, ਪੈਸੇ ਵੇਸਟ ਕਰਨੇ ਆ, ਵੇਸਟ ਕਰ ਲਓ। ਹਾਲੇ ਵੀ ਫਾਰਮ 'ਤੇ ਹੀ ਲਿਖਿਆ ਹੋਇਆ। ਕੈਨੇਡਾ ਦੇ ਵਿੱਚ ਤਾਂ ਡਾਕਟਰੀ ਦੀ ਇਹ ਹਾਲਤ ਹੈ। ਮੇਰੀ ਇੱਕ ਵਰਸ਼ਨ ਹੈਗੀ ਆ ਵੀ ਕੈਨੇਡਾ 'ਚ ਜਾ ਕੇ ਡਾਕਟਰ ਤਾਂ ਇੱਕ ਵਾਮ ਬਣ ਜਾਂਦੇ ਕੀੜਿਆਂ ਮੰਗਣ। ਕੈਨੇਡਾ ਇੱਕ ਹੈਗਾ ਬਾਸਕਟ, ਜਿਹੜਾ ਬਾਹਰ ਨਿਕਲ ਕੇ ਅਮੈਰੀਕਾ 'ਚ ਗਿਰ ਗਿਆ ਉਹ ਕੁਛ ਬਣ ਜੂਗਾ। ਫਿਰ 2002 ਦੇ ਵਿੱਚ ਮੈਂ ਕੈਨੇਡੀਅਨ ਵੀ ਐਗਜ਼ਾਮ ਕਲੀਅਰ ਕਰ ਲਏ ਸੀ, ਅਮੈਰੀਕਨ ਵੀ ਕਰ ਲਏ, ਅਤੇ ਮੈਨੂੰ ਫਿਰ ਰੈਜ਼ੀਡੈਂਸੀ ਮਿਲ ਗਈ ਸੀ ਇੰਟਰਨਲ ਮੈਡੀਸਨ 'ਚ। ਫਿਰ ਮੈਂ ਨਿਊਯਾਰਕ ਦੇ ਵਿੱਚ ਨਿਊਯਾਰਕ ਯੂਨੀਵਰਸਿਟੀ ਮੈਡੀਕਲ ਕਾਲਜ ਦੇ ਅੰਡਰ ਰੈਜ਼ੀਡੈਂਸੀ ਕਰਨ ਤੋਂ ਬਾਅਦ, 3 ਸਾਲ ਦੀ ਟ੍ਰੇਨਿੰਗ ਕਰਨ ਤੋਂ ਬਾਅਦ ਫਿਰ ਅਸੀਂ ਆ ਕੇ ਸੈਟਲ ਹੋ ਗਏ ਸੀ ਟੋਸਾਨ 'ਚ। ਠੀਕ ਹੈ, ਵਾਹਿਗੁਰੂ ਨੇ ਹੱਥ ਫੜਿਆ, ਕਿਰਪਾ ਹੋਈ, ਠੀਕ ਹੈ ਜ਼ਿੰਦਗੀ। ਪਰ ਮੇਨ ਸੀਗਾ ਸਾਨੂੰ ਬੱਚਿਆਂ ਦਾ, ਬੱਚੇ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਵੱਡੀ ਕੰਟਰੀਬਿਊਸ਼ਨ ਮੇਰੀ ਵਾਈਫ ਦੀ ਹੈਗੀ ਹੈ। ਕੈਨੇਡਾ ਜਦ ਤੱਕ ਮੈਂ ਮੈਂਟਲ ਹੈਲਥ ਕੌਂਸਲਰ ਦਾ ਕੰਮ ਕਰਦਾ ਸੀ, ਥੋੜ੍ਹਾ ਹੱਥ ਟਾਈਟ ਹੁੰਦਾ ਸੀਗਾ, ਉਹ ਪਾਰਟ ਟਾਈਮ ਜੋਬ ਕਰਦੀ ਸੀ। ਮੇਰੀ ਵਾਈਫ ਦਾ ਇੱਕ ਹੁੰਦਾ ਸੀਗਾ ਵੀ 3 ਵਜੇ ਜੇ ਬੱਚੇ ਨੇ ਆਉਣਾ ਉਹਨੇ ਘਰ ਹੋਣਾ ਚਾਹੀਦਾ ਬਸ। ਉਹ ਤੋਂ ਬਾਅਦ ਉਹਨੇ ਆ ਕੇ ਬੱਚਿਆਂ ਦੇ ਕਮਰੇ 'ਚ ਹੀ ਬੈਠ ਜਾਣਾ। ਬੱਚਿਆਂ ਨੇ ਕਹਿਣਾ ਮਾਮਾ ਤੁਸੀਂ ਜਾਓ, ਇਹਨੇ ਕਹਿਣਾ ਨਹੀਂ ਮੈਂ ਚਲੀ ਗਈ, ਤੁਸੀਂ ਵੀਡੀਓ ਗੇਮ ਖੇਡੋਗੇ। ਹਾਲੇ ਤੱਕ ਉਹ ਯਾਦ ਕਰਦੇ ਆ, ਪਰ ਹੁਣ ਤਾਂ ਸਾਨੂੰ ਸੀਸਾ ਦਿੰਦੇ ਆ। ਮੇਰਾ ਵੱਡਾ ਮੁੰਡਾ ਹੈਗਾ ਗੈਸਟ੍ਰੋਐਂਟਰੋਲੋਜਿਸਟ, ਉਹ ਹੈਗਾ LA ਦੇ ਵਿੱਚ। ਛੋਟਾ ਇੰਟਰਨਲ ਮੈਡੀਸਨ ਦਾ 3rd year 'ਚ ਹੈਗਾ। ਮੇਰੀਆਂ ਦੋਨੋਂ ਨੂੰਹਾਂ ਵੀ ਡਾਕਟਰ ਹੈਗੀਆਂ, ਤੋ ਇਸ ਚੀਜ਼ ਤੋਂ ਅਸੀਂ ਸਫਰ ਹੋ ਗਏ। ਫਿਰ ਮੇਰਾ ਜਿਹੜਾ ਟਾਰਗੇਟ ਸੀਗਾ ਵੀ 62 ਸਾਲ ਦੀ ਉਮਰ 'ਚ ਰਿਟਾਇਰਮੈਂਟ ਲੈਣੀ ਹੈ, ਹੁਣ ਮੈਂ ਟੁਵਰਡ ਰਿਟਾਇਰਮੈਂਟ ਹੀ ਜਾ ਰਿਹਾ। ਡਾਕਟਰ ਸਾਹਿਬ, ਤੁਹਾਡੀ ਫੈਮਿਲੀ ਦੇ ਵਿੱਚ ਕੋਈ ਡਾਕਟਰ ਸੀਗਾ? ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਕਿ ਤੁਸੀਂ ਡਾਕਟਰ ਬਣਨਾ, ਜਾਂ ਕੋਈ ਸੀਗਾ? ਮੇਰੇ ਡੈਡ ਸੀਗੇ ਕੈਮੀਕਲ ਇੰਜੀਨੀਅਰ। ਹਾਂਜੀ, ਮੇਰਾ ਵੱਡਾ ਬ੍ਰਦਰ ਮੈਡੀਸਨ ਦੇ ਵਿੱਚ ਚਲਾ ਗਿਆ ਸੀਗਾ, ਉਹਦੇ ਨਾਲ DNN ਮੈਡੀਕਲ ਕਾਲਜ ਤੋਂ MBBS ਕਰਕੇ, ਉਹ ਤੋਂ ਬਾਅਦ ENT ਸਰਜਨ ਹੈ ਇਸ ਟਾਈਮ ਲੁਧਿਆਣੇ 'ਚ। ਅਤੇ ਡੈਡ ਮੈਨੂੰ ਚਾਹੁੰਦੇ ਸੀਗੇ ਵੀ ਮੈਂ ਇੰਜੀਨੀਅਰ ਬਣਾ। ਪਰ ਮੇਰਾ ਬਚਪਨ ਤੋਂ ਆਦਤ ਹੁੰਦੀ ਸੀ, ਮੈਨੂੰ ਯਾਦ ਆ ਵੀ ਜਦ ਅਸੀਂ ਕਜ਼ਨ ਸਾਰੇ ਇਕੱਠੇ ਹੋਣੇ, ਅਸੀਂ ਗੁੱਡੇ ਗੁੱਡੀਆਂ ਦਾ ਖੇਡ ਖੇਡਣਾ, ਮੈਂ ਡਾਕਟਰ ਬਣਦਾ ਸੀ, ਸਵਾਲ ਆ ਮੈਂ ਜੀ। ਬੜਾ ਸਟਰਗਲ ਕਰਕੇ ਫਿਰ ਅਖੀਰ ਮੰਮੀ ਨੇ ਡੈਡੀ ਨੂੰ ਬਣਾਇਆ ਜੀ, ਫਿਰ ਮੈਂ ਮੈਡੀਸਨ ਸਿੱਖਿਆ ਜੀ। ਮੇਰੀ ਮੰਮੀ ਨੇ ਇੱਕ ਗੱਲ ਮੈਨੂੰ ਕਹੀ ਸੀਗੀ, ਹਾਲੇ ਤੱਕ ਮੈਨੂੰ ਯਾਦ ਹੈ, ਇਹ ਮੈਂ ਆਪਣੇ ਬੱਚਿਆਂ ਨੂੰ ਕਹੀ ਹੈ। ਉਹਨੇ ਕਿਹਾ ਦੇਖ ਬੱਚੇ, ਇੱਕ ਚਿੜੀ ਮਾਰਨ ਵਾਲਾ ਜਿਹੜਾ ਬਰਡ ਕਿਲਰ ਹੈ, ਉਹ ਰੋਜ਼ ਬਰਡਸ ਨੂੰ ਮਾਰ ਕੇ ਹੀ ਪੈਸੇ ਕਮਾਉਂਦਾ ਹੈ। ਉਹਨੇ ਪਿਛਲੇ ਜਨਮ ਕੋਈ ਪਾਪ ਕੀਤਾ ਹੋਣਾ, ਇਸ ਸਾਲ ਸਾਰੀ ਜ਼ਿੰਦਗੀ ਉਹ ਇਹੀ ਕਰਦਾ ਰਹਿਣਾ। ਤੂੰ ਕੁਛ ਚੰਗਾ ਕੰਮ ਕੀਤਾ ਹੋਣਾ, ਪੁੰਨ ਕੀਤਾ ਹੋਣਾ, ਤੂੰ ਡਾਕਟਰ ਬਣ ਗਿਆ ਜੀ, ਪਰ ਹੁਣ ਐਸਾ ਕੋਈ ਪਾਪ ਨਾ ਕਰੇ, ਤੂੰ ਦੁਬਾਰਾ ਬਰਡ ਕਿਲਰ ਬਣ ਜਾਵੇ ਅਗਲੀ ਜਨਮ 'ਚ ਜੀ। ਇਹ ਮਾਂ ਪਿਓ ਦੀ ਐਜੂਕੇਸ਼ਨ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਚੰਡੀਗੜ੍ਹ ਤੋਂ ਚੱਲ ਕੇ ਕੈਨੇਡਾ, ਕੈਨੇਡਾ ਤੋਂ ਅਮਰੀਕਾ, ਕੀ ਸਫ਼ਰ ਰਿਹਾ ਤੁਹਾਡਾ, ਇਹਦੇ ਬਾਰੇ ਕੁਛ ਤੁਸੀਂ ਦੱਸਣਾ ਚਾਹੋਗੇ? ਦੇਖੋ, ਸਫ਼ਰ ਦੇ ਵਿੱਚ ਸਟਰਗਲ ਹੈਗੀ ਹੈ। ਹਾਂਜੀ, ਠੀਕ ਹੈ। ਜਦ ਤੁਸੀਂ ਸਟੇਬਲ ਲਾਈਫ, 1984 ਤੋਂ ਲੈ ਕੇ 1996 ਤੱਕ ਮੈਂ ਬਹੁਤ ਸਟੇਬਲ ਲਾਈਫ ਲਿੱਤੀ ਜੀ ਹੈਗੀ ਹੈ, ਮੇਰੀ ਬਹੁਤ ਚੰਗੀ ਪ੍ਰੈਕਟਿਸ ਸੀਗੀ। ਪਰ ਅਸੀਂ ਚਲੋ ਆ ਗਏ, ਆਉਣ ਦਾ ਕਾਰਨ ਵੀ ਸੀਗਾ, ਸਾਡੇ ਜਿਹੜੇ ਬਿਲਕੁਲ ਨੈਕਸਟ ਡੋਰ ਨੇਬਰ ਸੀਗੇ ਉਹ ਕੈਨੇਡਾ ਆ ਰਹੇ ਸੀਗੇ, ਕੈਨੇਡਾ ਸਾਹਿਬ ਤੁਸੀਂ ਵੀ ਸਾਡੇ ਨਾਲ ਚੱਲੋ। ਉਹਨਾਂ ਨੇ ਇੱਕ ਲੈਟਰ ਲਿਖ ਕੇ ਕੈਨੇਡੀਅਨ ਐਮਬੈਸੀ ਨੂੰ ਭੇਜ ਦਿੱਤੀ, ਮੈਨੂੰ ਫਾਰਮ ਆ ਗਿਆ, ਅਸੀਂ ਭਰਤਾ, ਉਹ ਦਾਣਾ ਪਾਣੀ ਹੁੰਦਾ, ਅਸੀਂ ਇੱਥੇ ਪਹੁੰਚ ਗਏ। ਪਰ ਜਿਹੜਾ ਸਹਾਰਾ ਹੈ ਨਾ ਤੁਹਾਡਾ, ਉਹ ਬਹੁਤ ਵੱਡੀ ਚੀਜ਼ ਹੈਗੀ ਹੈ। ਸਾਨੂੰ ਸਹਾਰਾ ਰਿਹਾ ਸਾਡੇ ਰਿਸ਼ਤੇਦਾਰਾਂ ਦਾ, ਸਪੈਸ਼ਲੀ ਮੇਰੀ ਜਿਹੜੀ ਸਿਸਟਰ ਇਨ ਲਾ ਅਤੇ ਬ੍ਰਦਰ ਇਨ ਲਾ ਦਾ, ਕੁਛ ਫਰੈਂਡਸ ਦਾ, ਬਹੁਤ ਸਾਰਾ ਰਿਹਾ ਜੀ। ਅਸੀਂ ਸਾਰੇ ਜਿਹੜੇ ਸੀਗੀਆਂ ਦੁੱਖ ਤਕਲੀਫਾਂ ਹੱਸਦੇ ਹੱਸਦੇ ਖੇਡੀਆਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਗੱਲਾਂ ਕਰ ਰਹੇ ਹਾਂ ਆਪਣੇ ਸਾਹਮਣੇ ਡਾਕਟਰ ਹਰਿੰਦਰ ਟਕਿਆਲ ਜੀ ਦੇ ਨਾਲ, ਅਤੇ ਟਾਕ ਟਾਈਮ ਦੇ ਵਿੱਚ ਅਸੀਂ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ। ਤੁਸੀਂ ਕਿਧਰੇ ਜਾਇਓ ਨਾ,
ਬੜੀਆਂ ਹੀ ਮਹੱਤਵਪੂਰਨ ਅਤੇ ਬੜੀਆਂ ਹੀ ਅੱਛੀਆਂ ਗੱਲਾਂ ਅਸੀਂ ਇਹਨਾਂ ਤੋਂ ਸਿੱਖਣੀਆਂ ਨੇ ਅਤੇ ਸੁਣੀਆਂ ਨੇ ਜੋ ਤੁਹਾਡੇ ਵੀ ਕੰਮ ਆਉਣ ਗਿਆ ਮੇਰੇ ਵੀ ਕੰਮ ਆਉਣ ਗਿਆ। ਟਾਕ ਟਾਈਮ ਦੇ ਵਿੱਚ ਤੁਹਾਡਾ ਸਵਾਗਤ ਹੈ। ਬ੍ਰੇਕ ਤੋਂ ਬਾਅਦ ਫਿਰ ਅਸੀਂ ਗੱਲ ਕਰ ਰਹੇ ਹਾਂ ਡਾਕਟਰ ਟਕਿਆਲ ਜੀ ਨਾਲ। ਕਹਿੰਦੇ ਨੇ ਕਿ ਕਈ ਲੋਕਾਂ ਨੂੰ ਲੋਕ ਮਿਲ ਕੇ ਬਦਲ ਜਾਂਦੇ ਨੇ ਅਤੇ ਕਈ ਲੋਕਾਂ ਨੂੰ ਮਿਲ ਕੇ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਡਾਕਟਰ ਸਾਹਿਬ ਨਾਲ ਮਿਲਿਆ ਸੀ ਅਤੇ ਇਹਨਾਂ ਦੇ ਨਾਲ ਕਾਫੀ ਵਿਚਾਰ ਵਟਾਂਦਰਾ ਵੀ ਕਰਦੇ ਹਾਂ ਅਤੇ ਕਾਫੀ ਅੱਛੀਆਂ ਅੱਛੀਆਂ ਗੱਲਾਂ ਹੈਲਥੀਆਂ ਵੀ ਸਾਨੂੰ ਪਤਾ ਚੱਲਦੀਆਂ ਨੇ। ਡਾਕਟਰ ਸਾਹਿਬ, ਤੁਹਾਡੀ ਵਾਸਤੇ ਤੁਹਾਡੀ ਜ਼ਿੰਦਗੀ 'ਚ ਜ਼ਿੰਦਗੀ ਦਾ ਕੀ ਮਤਲਬ ਹੈਗਾ? ਤੁਹਾਡੇ ਲਾਈਫ ਦੇ ਵਿੱਚ ਕੀ ਤੁਸੀਂ ਤੁਹਾਡਾ ਕੀ ਫਲਸਫਾ ਹੈਗਾ ਜ਼ਿੰਦਗੀ ਬਾਰੇ? ਦੇਖੋ ਜੀ, ਆਪਾਂ ਲੋਕ ਸਾਧੂ ਸੰਤ ਹੈ, ਆਪਾਂ ਆਰਡੀਨਰੀ ਹਿਊਮਨ ਬੀਇੰਗ ਹੈਗੇ ਹਾਂ ਜੀ। ਅਤੇ ਮੇਰੇ ਹਿਸਾਬ ਨਾਲ ਜ਼ਿੰਦਗੀ ਦਾ ਮਤਲਬ ਇਹ ਹੈ ਵੀ ਰੱਬ ਨੇ ਤੁਹਾਨੂੰ ਪੈਦਾ ਕੀਤਾ ਜੀ, ਪੜ੍ਹੋ ਲਿਖੋ, ਹਾਂਜੀ, ਚੰਗੀ ਸੁਸਾਇਟੀ ਵਾਸਤੇ ਚੰਗਾ ਯੂਜ਼ਫੁੱਲ ਬੰਦੇ ਬਣੋ ਜੀ। ਉਹ ਤੋਂ ਬਾਅਦ ਬੱਚੇ ਪ੍ਰੋਡਿਊਸ ਹੁੰਦੇ ਹੈ, ਪੈਦਾ ਹੁੰਦੇ ਆ, ਉਹਨਾਂ ਨੂੰ ਵੀ ਚੰਗੇ ਸਿਟੀਜ਼ਨ ਬਣਾਓ ਜੀ। ਉਹ ਤੋਂ ਬਾਅਦ ਜੇ ਰੱਬ ਅੱਖ ਵੀ ਬੰਦ ਕਰ ਦੇਵੇ, ਜਿਸ ਟਾਈਮ ਤੁਹਾਡੀ ਅੱਖ ਹੋਵੇ, ਤੁਹਾਨੂੰ ਇਹ ਨਾ ਅਫਸੋਸ ਹੋਵੇ ਵੀ ਮੇਰਾ ਮੇਰੇ ਪਿੱਛੋਂ ਤੋਂ ਬੱਚਿਆਂ ਦਾ ਕਿਆ ਹੋਊਗਾ, ਤੁਹਾਡੀ ਜ਼ਿੰਦਗੀ ਸਫਲ ਹੈ। ਕਿਆ ਬਾਤ ਹੈ, ਬਹੁਤ ਖੂਬ ਡਾਕਟਰ ਸਾਹਿਬ, ਬਹੁਤ ਖੂਬ। ਅਤੇ ਡਾਕਟਰ ਸਾਹਿਬ, ਤੁਸੀਂ ਐਜ਼ ਏ ਫਿਜ਼ੀਸ਼ੀਅਨ, ਐਜ਼ ਏ ਪ੍ਰਾਇਮਰੀ ਕੇਅਰ ਡਾਕਟਰ ਹੋ ਤੁਸੀਂ, ਹਾਂਜੀ, ਤੁਹਾਡੀ ਮੈਡੀਕਲ ਦੇ ਵਿੱਚ ਜਦੋਂ ਤੁਸੀਂ ਆਏ, ਕੋਈ ਇਹੋ ਜਿਹੀ ਕੋਈ ਕਹਾਣੀ ਜਾਂ ਇਹੋ ਜਿਹਾ ਕੋਈ ਪੇਸ਼ੈਂਟ ਜਿਹੜਾ ਤੁਹਾਡੇ ਦਿਲ ਨੂੰ ਛੂ ਗਿਆ ਹੋਵੇ? ਦੇਖੋ ਜੀ, ਪੇਸ਼ੈਂਟ ਬਹੁਤ ਦੇਖੇ ਹੈ, ਹਾਂਜੀ, ਪਰ ਕਈ ਪੇਸ਼ੈਂਟ ਯਾਦ ਰਹਿ ਜਾਂਦੇ ਹੈ। ਹਾਂਜੀ, ਪੇਸ਼ੈਂਟ ਡਾਕਟਰ ਨੂੰ ਯਾਦ ਰੱਖਦਾ। ਮੇਰੇ ਕੋਲ ਇੱਥੇ ਐਰੀਜ਼ੋਨਾ ਦੇ ਵਿੱਚ, ਮੇਸਾ ਏਰੀਆ ਦੇ ਵਿੱਚ, ਇੱਕ ਪੇਸ਼ੈਂਟ ਸੀਗੀ, ਉਹ ਜੈਪਨੀਜ਼ ਲੇਡੀ ਸੀਗੀ ਜੀ, ਸ਼ੀ ਵਾਜ਼ ਅਰਾਊਂਡ ਜੈਪਨੀਜ਼, ਹਾਂਜੀ, ਲੇਡੀ ਸੀ, ਉਹ ਸੀਗੇ 95 ਸਾਲ ਦੇ ਜੀ। ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਖਿਆਲ ਇਹ ਗੱਲ ਹੈਗੀ ਆ 2012 ਦੀ ਜੀ। 2012 ਨੂੰ ਨਿਊਯੋਰਕ 'ਤੇ ਅਸੀਂ ਪਾਰਟੀ ਰੱਖੀ ਹੋਈ ਸੀ ਸਾਡੇ ਘਰ, ਕਿਉਂਕਿ ਮੈਂ ਮਕਾਨ ਉਸ ਸਾਲ ਲਿੱਤਾ ਸੀ ਜੀ ਮੇਸਾ ਦਾ, ਅਤੇ ਮੇਰਾ ਬੇਟਾ ਵੀ ਇੱਥੇ ਸੀ। ਮੈਨੂੰ ਫੋਨ ਆ ਗਿਆ ਉਹ ਲੇਡੀ ਦਾ, ਕਹਿੰਦੀ ਵੀ ਮੈਂ ਸ਼ਾਰਟਨੈਸ ਆਫ ਬ੍ਰੈਥ ਹੈ, ਮੈਨੂੰ ਸਾਹ ਨਹੀਂ ਆ ਰਿਹਾ, ਮੈਂ ਕੀ ਕਰਾਂ? ਮੈਂ ਆਪਣੀ ਵਾਈਫ ਨਾਲ ਗੱਲ ਕਹੀ, ਵਾਈਫ ਕਹਿੰਦੀ ਰੋਂਗ, ਮੈਨੂੰ ਟੌਨੀ ਕਹਿੰਦੀ, ਮੇਰੀ ਵਾਈਫ ਕਹਿੰਦੀ ਟੌਨੀ ਆਪਾਂ ਨੂੰ ਹੁਣ ਹੀ ਚੱਲਣਾ ਚਾਹੀਦਾ, ਅਤੇ ਮੈਂ ਚੱਲਣ ਲੱਗੇ, ਮੇਰਾ ਬੇਟਾ ਵੀ ਨਾਲ ਆ ਗਿਆ, ਕਹਿੰਦਾ ਡੈਡ ਆਪਾਂ ਆ ਜਾਣਾ, ਮੈਂ ਵੀ ਚੱਲਦਾ ਤੁਹਾਡੇ ਨਾਲ। ਅਤੇ ਅਸੀਂ ਤਿੰਨੋਂ ਗਏ, ਲੇਡੀ ਨੂੰ ਦੇਖਿਆ, ਉਹਨਾਂ ਦੀ ਵਿਚਾਰਿਆਂ ਦੀ ਹਾਲਤ ਬਹੁਤ ਮਿਜ਼ਰੇਬਲ ਸੀਗੀ, ਅਤੇ ਮੈਂ ਸ਼ੁਕਰ ਹੈ ਉਸ ਦਿਨ ਆਕਸੀਜਨ ਲੈ ਗਿਆ ਸੀ ਨਾਲ, ਅਤੇ ਮੈਂ ਕਿਹਾ ਐਂਬੂਲੈਂਸ ਛੱਡੋ, ਇਹਨਾਂ ਨੂੰ ਤੁਸੀਂ ਇਹ 'ਚ ਪਾਓ। ਮੇਰੀ ਵਾਈਫ ਪਿੱਛੇ ਬੈਠ ਗਈ, ਬੇਟਾ ਅੱਗੇ ਬੈਠ ਗਿਆ, ਅਸੀਂ ਉਹਨੂੰ ਮਾਊਂਟਨ ਵਿਸਟਾ ਹੋਸਪਿਟਲ ਲੈ ਗਏ। ਮਾਊਂਟਨ ਹੋਸਪਿਟਲ ਜਦ ਦਾਖਲ ਕਰਾ ਕੇ ਡਾਇਗਨੋਸ ਕਰਾਇਆ, ਉਹਨੂੰ ਹਾਰਟ ਅਟੈਕ ਹੋਇਆ ਸੀਗਾ ਜੀ, ਉਹਦਾ ਸਟੰਟ ਪਵਾਇਆ, ਫਿਰ ਉਹ ਤੋਂ ਬਾਅਦ ਠੀਕ ਹੋਏ, 5-6 ਦਿਨਾਂ ਬਾਅਦ ਘਰ ਲੈ ਕੇ ਗਏ, ਅਤੇ ਫਿਰ ਉਹਦਾ ਸੀਗਾ, ਉਹਨੇ ਕਹਿੰਦੀ ਵੀ ਦਵਾਈਆਂ ਅਸੀਂ ਦੇ ਕੇ ਆਏ, ਪਰ ਉਹ ਲੇਡੀ ਨੇ ਹਮੇਸ਼ਾ ਯਾਦ ਰੱਖਿਆ ਉਹਨਾਂ ਨੇ ਜੀ। ਉਹਨੇ ਲਾਸਟ ਈਅਰ ਉਹਨਾਂ ਨੂੰ ਸਟ੍ਰੋਕ ਹੋ ਗਿਆ ਜੀ, ਜਦ ਸਟ੍ਰੋਕ ਹੋਇਆ ਤੇ ਬੋਲ ਤਾਂ ਸਕਦੇ ਨਹੀਂ ਸੀ ਉਹ ਜ਼ਿਆਦਾ, ਪਰ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਡਿਜ਼ਾਇਰ ਸੀਗੀ ਜੀ, ਉਹ ਡਿਜ਼ਾਇਰ ਦੇਖ ਕੇ, ਉਹਦੀ ਕੁੜੀ ਰਹਿੰਦੀ ਸੀ ਮਿਨੀਐਪੋਲਿਸ 'ਚ, ਉਹ ਆਈ ਹੋਈ ਜੀ, ਉਹਨੇ ਮੇਰੇ ਕਿਸੇ ਬੰਦੇ ਤੋਂ ਫੋਨ ਲੈ ਕੇ ਮੈਨੂੰ ਫੋਨ ਕੀਤਾ, ਕਹਿੰਦੇ ਡਾਕਟਰ ਸਾਹਿਬ ਤੁਸੀਂ ਆ ਕੇ ਜਾਇਓ, ਮਤਲਬ ਮੈਂ ਗਿਆ ਉੱਥੇ ਜੀ। ਉਹ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਗਰੁੱਪ ਹੋਮ 'ਚ ਪਾਤਾ, ਮੈਂ ਕਿਹਾ ਦੇਖੋ ਇਹ ਘਰ ਤੁਸੀਂ ਕੇਅਰ ਨਹੀਂ ਕਰ ਸਕਦੇ, ਗਰੁੱਪ ਹੋਮ 'ਚ ਕੇਅਰ ਕਰੀ। 2-4 ਵਾਰੀ ਅਸੀਂ ਗਰੁੱਪ ਹੋਮ 'ਚ ਵੀ ਗਏ, ਮੈਂ ਅਤੇ ਮੇਰੀ ਵਾਈਫ ਜਾਂਦੇ ਸੀਗੇ, ਮੇਰੀ ਵਾਈਫ ਉਹਨਾਂ ਨੂੰ ਪ੍ਰੋਮਿਸ ਕਰਕੇ ਆਈ ਵੀ ਮੈਂ ਤੇਰੇ ਵਾਸਤੇ ਨਾ ਸ਼ਿੰਪ ਦਾ ਸੂਪ ਲੈ ਕੇ ਆਊਂਗੀ। ਗਰੁੱਪ ਹੋਮ ਵਾਲਿਆਂ ਦਾ ਫੋਨ ਆਇਆ ਵੀ ਉਹ ਥੋੜ੍ਹੀ ਜਿਹੀ ਬੜੀ ਉਹ ਹੋਏ ਹੋਏ ਆ, ਜਿਹੜੇ ਕਹਿੰਦੇ ਹੁੰਦੇ ਆ, ਮਤਲਬ ਸ਼ੀ ਡਜ਼ਨਟ ਲੁੱਕ ਕੰਫਰਟੇਬਲ ਜੀ। ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਆਪਾਂ ਚੱਲਦੇ ਹੈਗੇ ਹਾਂ, ਰਮਨ ਨੇ ਤਾਂ ਪਤਾ ਸ਼ਿੰਪ ਦਾ ਸੂਪ ਬਣਾਇਆ, ਅਸੀਂ ਲੈ ਗਏ, ਅਤੇ ਉਹਦੇ ਅੱਖਾਂ ਦੇ ਵਿੱਚ ਇੰਜੂ ਦੇਖ ਕੇ ਮੈਂ ਸਮਝ ਗਿਆ ਵੀ ਕਿਹਦੀ ਵੇਟ ਕਰਦੀ ਸੀਗੀ।
जी सवेरे सानू पता लग गई डैथ हो गई। जी ये चीज़ बहुत मरीज नू डॉक्टर तो उदा उम्मीद होंगी है जिदा बच्चे नू माँ प्यो तो उम्मीद होंगी है, ये जी प्यार होंगे मरीजों का। जी ये मेरी हार्ट टचिंग स्टोरी हैगी है। जी जी डॉक्टर साहब, तुसी अपनी जिंदगी जदों तुसी इत्थे भी आए, किन्ने ही पेशेंट्स नाल मिले, किन्ने ही डॉक्टर्स दे नाल काम किया, तुहाडी फैमिली दे विच भी काफ़ी इहो जिहे बंदे होणगे जिन्हां ने तुहानूं बहुत ज़्यादा प्रभावित किया, ते ऐसा कोई रोल मॉडल तुहाडी लाइफ दे विच हैगा जिहड़ा कि तुसी साडे दर्शकां नाल शेयर करना चाहते हो? देखो जी, मेरे वास्ते तो मेरा रोल मॉडल मेरी मदर है। मदर जी, मेरी मदर उस टाइम दी बीए सी हाँ जी एंड शी वाज ब्लाइंड फॉलोअर ऑफ विवेकानंद जी। अच्छा जी पहली गल तुहानूं मैं दसी सी भी तुसी बर्ड किलर ना बनी। दूजी मेरी माँ ने एक गल समझ आई सी मैनूं। हाँ जी मेरी माँ कहिंदी भी तैनू कुछ नुकसान हो जाए। हुण मैं तुहानूं दसा भी परसों मैं सेफगार्ड गया, मैं अपना सेलफोन भुल आया। वो हाँ जी सेलफोन ऐसी चीज है थोड़ी ऑलमोस्ट लाइफ लाइन है। राइट आया बड़ा घबराया मैं जी रस्ते। सब तो पहला मैं की कह गया वाहेगुरु $11 रखूंगा सेलफोन मिल जाए। वो सेलफोन उत्ते बस उत्ते ही पिया सीगा बग्गी च। मतलब हाँ जी आप रब को पैसे जी गुरुद्वारे जावे प्रसाद ले जाएंगे पैसे चढ़ावे सब कुछ करेंगे, पर कभी भी आप रब न कहा भी तू मेरे शरीर का जो मर्जी कर दे मेरी यह चीज पूरी कर दे नहीं। जी एक मरीज जब डॉक्टर को आंदा है हाँ वो जी कहना भी सारा शरीर तेरा जो मर्जी कर तू जी मैनू कर दे से ऑलमोस्ट एक तरह रब जिन्नी सानू इंपोर्टेंस दिंदा। हाँ जी मेरी हाँ माँ ने जी कहा भी कभी भी किसी शरीर का नराधी ना करो, हमेशा उसकी इज्जत करो, पूजा की थाली मंगन रखियो। जी आही मैं करता रहा, आही मैं अपने बच्चों सिखाया। जी मैनू जी मैं अपनी मदद तो बहुत प्रभावित होया बहुत ज्यादा। डॉक्टर साहब, अज कल दे माहौल दे विच जिहड़ा अज कल दा माहौल है, पहला कहिंदे हुंदे सीगे कि भई पेड़ जिहड़ा हुंदा बुढ़ा हो जाँदा है, रुख जिहड़ा है ना उह हाँ जी फल नहीं दिंदा पर छां जरूर दिंदा तुहानूं। हाँ जी अज कल दा जिहड़ा ट्रेंड चलिया होया है, आपां बुजुर्गां नूं इग्नोर करदे हैगे आ, ठीक है ना जी? कहिंदे कि कुछ पल बैठिया करो अपने बुजुर्गां कोल, क्योंकि हर चीज़ थानू गूगल ते नहीं मिलती। जी एदे बारे तुसी कुछ साडे दर्शकां नू अपने विचार साझा करना चाहते हो? गल है जी, जड़ां तां साढ़े बजुर्ग ही है। जी बजुर्ग कल्चर बनाने हैं। मैं थोनू अपने एक रिलेटिव्स की गल दसदा। जी इत्थे कनेडा मेरी मेरी सिस्टर ने कनेडा च आए, जी उन्होंने बच्चे वो मियाँ बीबी ने बहुत मेहनत की पर जी उन्होंने बजुर्गों की इन्नी इज्जत रखी। उन्होंने बुजुर्गों ने उन्होंने बच्चे उन्हों तो ज्यादा भी ज्यादा समझदार ज्यादा वधिया बनाते, क्योंकि बुजुर्ग एक तरह की थोड़ी न्यू है। हाँ जी बुजुर्गों की जो इज्जत नहीं करते, वो एक कहानी है ना पुरानी भी, एक हस्बैंड वाइफ सी ग्रैंड मदर नाल मुंडे बच्चे की बहुत माड़ी बिहेव करते, उन्होंने छोटी कटोरी च रोटी दिते सी। जब मर गई वो कटोरी सीटन लगे बच्चे ने चक ली, कहना मम्मी कहना बेटे क्यों चक्की है, कहना जब तुम बुढ़े होंगे तुम्हें रोटी देनी है, फिर जी बच्चे वही जी सीखेंगे। जी बुजुर्गों की इज्जत करना अपना फर्ज है। दूजे नंबर ते छात आशीर्वाद तो हमेशा ही उन्होंने होंगे। हाँ वो गल जी है भी एक बंदे ने माँ का हार्ट कढ के किस अपनी जनानी देने जा रहा सीगा, उन्हें ठोकर करके गिर गया, माँ का हार्ट बोले पुत्र सत्ता नहीं लगी। मां जी प्यो ये होंगे हैं। जी जे जी तुम बुजुर्गों की इज्जत नहीं करते, साडा हिंदुस्तान ग्रेट कंट्री ता ही बनया है क्योंकि साडे घर साडी कल्चर च बुजुर्गों की इज्जत करना एक बहुत ही इंपॉर्टेंट चीज हैगी है। हाँ जी कहिंदे डॉक्टर साहब कि दवाई तो डॉक्टर देंदा है ते दुआ ऊपर वाला सुनता हैगा बिल्कुल जी जी, है ना जी? एक बुझारत हैगी है या एक जवाब मैं थोड़ा चाहते हैं डॉक्टर साहब कि
ਕਹਿੰਦੇ ਇੱਕ ਇੱਕ ਵਾਰੀ ਇੱਕ ਮੰਗਣ ਵਾਲਾ ਸਾਡੇ ਦਰਵਾਜ਼ੇ ਤੇ ਆ ਗਿਆ, ਆਪਾਂ ਉਹਨੂੰ ਰੋਟੀ ਪਾ ਦਿੱਤੀ, ਰੋਟੀ ਦੇ ਦਿੱਤੀ, ਉਹ ਸਾਨੂੰ ਹਜ਼ਾਰਾਂ ਹੀ ਦੁਆਵਾਂ ਦੇ ਗਿਆ, ਤੇ ਭਿਖਾਰੀ ਕੌਣ ਹੋਇਆ? ਭਿਖਾਰੀ ਤਾਂ ਆਪ ਹੈ, ਜੀ, ਕਿਉਂਕਿ ਸਾਨੂੰ ਦੁਆਵਾਂ ਦੀ ਲੋੜ ਹੈ। ਹਾਂਜੀ, ਤੇ ਇਹ ਗੱਲ ਕਿੰਨੀ ਸੱਚੀ ਹੈ ਕਿ ਵੀ ਦਵਾ ਦੇ ਨਾਲ ਦੁਆ ਦੀ ਵੀ ਜ਼ਰੂਰਤ ਪੈਂਦੀ ਹੈਗੀ ਹੈ। ਮੈਂ ਤੁਹਾਨੂੰ ਹੁਣ ਤਾਂ ਦੁਆ ਦੀ ਗੱਲ ਦੱਸਦਾ ਤੁਹਾਨੂੰ ਇੱਕ, ਇਹ ਮੇਰੀ ਲਾਈਫ ਦਾ ਪਰਸਨਲ ਇੰਸੀਡੈਂਸ ਹੈ। ਹਾਂਜੀ, ਮੇਰਾ ਮੇਰੀ ਮੈਰਿਜ ਹੋਈ ਸੀ 1980 ਚ। ਹਾਂਜੀ, ਤੇ 2006 ਦੇ ਵਿੱਚ ਮੇਰੀ ਵਾਈਫ, ਮੈਂ ਆਇਆ ਡਿਊਟੀ ਤੋਂ ਰਾਤ ਤੋਂ, ਮੈਂ ਰਾਤ ਦੀ ਡਿਊਟੀ ਬਹੁਤ ਜ਼ਿਆਦਾ ਕਰਦਾ ਸੀਗਾ। ਹਾਂਜੀ, ਇਹ ਡਿਊਟੀ ਤੋਂ ਆਇਆ, ਮੇਰੀ ਵਾਈਫ ਕਹਿੰਦੇ ਮੇਰੀ ਹੈਡਕ ਹੋ ਗਈ, ਹੈਡਕ ਕਹਿੰਦੇ ਕਹਿੰਦੇ ਸ਼ੀ ਸਟਾਰਟ ਵੋਮਿਟਿੰਗ। ਇਹਨਾਂ ਦੇ ਫਾਦਰ ਦੀ ਫਾਦਰ ਇਹਦੇ ਨਾਲ ਗ੍ਰੈਂਡ ਫਾਦਰ ਦੀ ਹਿਸਟਰੀ ਸੀਗੀ ਸਬਰ ਐਕਨੇ ਡੈਮੇਜ ਦੀ। ਬੀਂਗ ਆ ਡਾਕਟਰ ਆਈ ਕੈਨ ਰਿਲਾਈਜ਼ ਇਟ। ਮੈਂ ਇਹਨਾਂ ਨੂੰ ਕਾਰਡ ਪਾਇਆ ਅਤੇ ਮੈਂ ਇਮੀਡੀਏਟਲੀ TMC ਵੱਲ ਚਲਾ ਗਿਆ। ਮੈਂ ਦਸਤੇ 'ਚ ਫੋਨ ਕਰਤਾ, ਨਿਊਰੋ ਸਰਜਨ ਬਣਾ ਲਓ, CT ਸਕੈਨ ਕਰਾ ਲਓ, ਸਾਰਾ ਕੁਛ ਕਰਕੇ ਮੈਂ ਕੋਈ ਰੈੱਡ ਲਾਈਨ ਨਹੀਂ ਦੇਖੀ। ਪਹੁੰਚ ਕੇ ਇਹਨਾਂ ਨੂੰ ਮੈਂ ਅੰਦਰ ਭੇਜ ਕੇ ਡਾਇਗਨੋਸ ਹੋ ਗਿਆ ਸਬਰ ਐਕਨੇ ਹੈਮਰੇਜ। 8 ਘੰਟੇ ਦਾ ਆਪਰੇਸ਼ਨ ਹੋਇਆ ਇਹਨਾਂ ਦਾ। 2 ਸਾਲ ਦਾ 2 ਮਹੀਨੇ ਇਹ ICU 'ਚ ਰਹੇ ਜੀ। ਮੈਨੂੰ ਕਹਿੰਦੇ ਡਾਕਟਰ ਟਕਿਆਰ ਇਹਨੂੰ ਹੋਸਪਿਟਲ ਭੇਜ ਦੇ, ਪੈਗ ਟਿਊਬ ਪਾ ਕੇ ਅਤੇ G-tube ਪਾ ਕੇ ਤੂੰ ਆਪਣੀ ਜ਼ਿੰਦਗੀ ਸਟਾਰਟ ਕਰ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਨੀ। ਮੈਂ ਕਿਹਾ ਮੈਂ ਇਹਨੂੰ ਘਰ ਲੈ ਕੇ ਜਾਣਾ। ਫਿਰ ਚਲੋ ਥੋੜ੍ਹਾ ਜਿਹਾ ਮੋਟੀਵੇਟ ਹੋ ਗਏ ਅਤੇ ਇਹਨੂੰ ਘਰ ਲਿਆਇਆ। ਜਿਸ ਟਾਈਮ ਮੈਂ ਘਰ ਲੈ ਕੇ ਆਇਆ, ਸ਼ੀ ਵਾਜ਼ ਓਨਲੀ 6-year-old ਚਾਈਲਡ, ਟੈਡੀ ਬੀਅਰਸ ਨਾਲ ਖੇਡਦੀ ਸੀ ਮੇਰੀ ਵਾਈਫ ਜੀ। ਮੈਂ ਨਾ ਕਿਸੇ ਦਿਨ ਛੱਡ ਕੇ ਜਾ ਸਕਦਾ ਸੀ। ਸਾਡੇ ਇੱਕ ਹੋਰ ਉੱਥੇ ਮਾਥੁਰ ਅੰਕਲ ਹੁੰਦੇ ਸੀਗੇ, ਉਹਨਾਂ ਦੇ ਘੱਟ ਮੈਨੂੰ ਵਿਸ਼ਵਾਸ ਸੀ ਆਂਟੀ ਦੇ ਅੰਕਲ ਕੋਲ ਮੈਨੂੰ ਛੱਡ ਕੇ ਜਦ ਮੈਂ ਕੰਮ 'ਤੇ ਜਾਣਾ ਉੱਥੇ ਜਾਂਦਾ ਹੁੰਦਾ ਸੀ। ਪਰ ਹੁਣ ਦੇਖੋ ਇਹ ਵਾਹਿਗੁਰੂ ਦੀ ਮਿਹਰ ਹੈ ਅਤੇ ਸਾਰੇ ਮੇਰੇ ਜਿੰਨੇ ਪੇਸ਼ੈਂਟਸ ਹੈ, ਭੈਣ ਭਰਾਵਾਂ ਦੀ ਕਿਰਪਾ ਹੈ, ਅੱਜ ਉਹ ਬਿਲਕੁਲ ਠੀਕ ਹੈ। ਉਹਦੀ ਫੋਟੋ ਹੈ, ਰੀਸੈਂਟ ਫੋਟੋ, ਸ਼ੀ ਇਜ਼ ਆਲ ਓਕੇ। ਹਾਂਜੀ, ਅਦਰਵਾਈਜ਼ ਤੁਸੀਂ ਜਿਹੜੀ ਦਵਾ ਹੈ ਨਾ, ਹਾਂਜੀ, ਉਹ ਤੋਂ ਦਵਾ ਜ਼ਿਆਦਾ ਵੱਡੀ ਚੀਜ਼ ਹੈ। ਇਹਦੀ ਐਗਜ਼ਾਮਪਲ ਹੈਗੀ ਆ ਡਾਕਟਰਾਂ ਨੇ ਜਿੰਨੀ ਮਰਜ਼ੀ ਟਰਾਈ। ਉੱਥੇ ਡਾਕਟਰ ਸਾਈਪੋਜ਼ ਹਾਲੇ ਵੀ ਇਹਨਾਂ ਨੂੰ ਦੇਖਦਾ ਹੈ ਨਾ, ਉਹ ਹੈਰਾਨ ਹੋ ਜਾਂਦਾ, ਸਟਿਲ ਸ਼ੀ ਲਿਵਿੰਗ। ਜੀ ਇਹ ਦਵਾ ਜੀ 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 ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਜੁੜੇ ਹਾਂ ਡਾਕਟਰ ਟੋਨੀ ਟਕਿਆਰ ਜੀ ਨਾਲ ਅਰਜ਼ੋਨਾ ਤੋਂ, ਅਤੇ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਡਾਕਟਰ ਟਕਿਆਰ ਜੀ ਨਾਲ। ਡਾਕਟਰ ਸਾਹਿਬ, ਪ੍ਰਾਇਮਰੀ ਕੇਅਰ ਦੀਆਂ ਗੱਲਾਂ, ਨਿਊਰੋਸਰਜਨ ਦੀਆਂ ਗੱਲਾਂ, ਕਿੰਨੇ ਵੱਡੇ ਵੱਡੇ ਡਾਕਟਰ ਨੇ, ਕਾਰਡੀਓਲੋਜਿਸਟ ਨੇ, ਹੋਰ ਨੇ। ਇਹ ਮੈਂ ਤੁਹਾਡੀ ਪ੍ਰੋਫਾਈਲ 'ਚ ਪੜ੍ਹਿਆ ਸੀਗਾ ਕਿ ਤੁਸੀਂ ਹੋਲਮਾਰਕ ਹੋਸਪਿਟਲ ਦੇ ਵਿੱਚ ਡਾਇਰੈਕਟਰ ਸੀਗੇ। ਹੋਸਪਿਟਲ ਦਾ ਕੀ ਸਟਰਕਚਰ ਹੈਗਾ, ਇਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ? ਮੈਂ ਹੋਸਪਿਟਲ 'ਚ 2011 ਤੋਂ ਲੈ ਕੇ 2016 ਤੱਕ ਕੰਮ ਕੀਤਾ ਹੈ ਅਤੇ ਮੈਂ 4 ਹੋਸਪਿਟਲ ਦਾ ਮੈਡੀਕਲ ਡਾਇਰੈਕਟਰ ਰਿਹਾ ਜੀ। ਹੋਸਪਿਸ ਇੱਕ, ਲੋਕ ਇਹ ਸੋਚਦੇ ਵੀ ਹੋਸਪਿਸ ਇਸ ਕਾਰਨ ਹੈ ਵੀ ਬੰਦੇ ਨੇ ਮਰ ਜਾਣਾ। ਹਾਂਜੀ, ਨਹੀਂ, ਹੋਸਪਿਸ ਦਾ ਮਤਲਬ ਇਹ ਹੈ ਜੇ ਜੇ ਕਿਸੇ ਨੇ ਮਰਨਾ ਵੀ ਹੈ, ਹਰ ਬੰਦਾ ਆਪਣੇ ਇੱਕ ਸੈਲਫ ਅਸਟੀਮ ਦੇ ਨਾਲ ਡੈਥ ਲੈਣਾ ਚਾਹੁੰਦਾ, ਸਫਰਿੰਗਸ ਤੋਂ ਦੂਰ ਹੋ ਕੇ ਡੈਥ ਲੈਣਾ ਚਾਹੁੰਦਾ ਹੈ, ਹਰ ਬੰਦੇ ਇੱਕ ਡਿਜ਼ਾਇਰ ਹੁੰਦੀ ਹੈ। ਤੇ ਇਹ ਹੋਸਪਿਸ ਉਹ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਦੀ ਹੈ, ਸੈਲਫ ਅਸਟੀਮ, ਸੈਲਫ ਰਿਸਪੈਕਟ, ਹਰ ਤਰ੍ਹਾਂ ਦੀ ਕੇਅਰ। ਅਤੇ ਹੋਸਪਿਟਲ, ਹੋਸਪਿਸ ਦੇ ਵਿੱਚ ਇੱਕ ਡਾਕਟਰ ਨਹੀਂ ਹੁੰਦਾ, ਹੋਸਪਿਟਲ 'ਚ ਬਹੁਤ ਹੀ ਜ਼ਿਆਦਾ ਵੱਡੀ ਟੀਮ ਇਨਵੋਲਵ ਹੈ। ਡਾਕਟਰ ਦਾ ਇੱਕ ਪ੍ਰਾਇਮਰੀ ਹੈਗਾ ਵੀ ਜਿਹਨੇ ਪੇਸ਼ੈਂਟ ਦੀ ਦੇਖਣੀ ਹੈ ਕੋਈ ਦੁੱਖ ਤਕਲੀਫ, ਉਹ ਤੋਂ ਬਾਅਦ ਨਰਸਿਸ ਹੈ ਜਿਹਨਾਂ ਦਾ ਬਹੁਤ ਵੱਡਾ ਰੋਲ ਹੈ, ਫਿਰ CNA ਹੈਗੇ ਹੈ ਜਿਹੜੇ ਪੇਸ਼ੈਂਟ ਦੀ ਹਾਈਜੀਨ ਦੇਖਦੇ ਹੈ, ਪਰ ਸੋਸ਼ਲ ਵਰਕਰ ਹੁੰਦੇ ਹੈ ਜਿਹੜੇ ਪੇਸ਼ੈਂਟ ਅਤੇ ਫੈਮਿਲੀ ਦੇ ਰਿਲੇਸ਼ਨ, ਪੇਸ਼ੈਂਟ ਨੂੰ ਜਿਹੜਾ ਮੈਂਟਲੀ ਉਹਨਾਂ ਦੀ ਜਿਹੜੀ ਡੀਲਿੰਗ ਕਰਦੇ ਹੈ, ਫਿਰ ਸਪਿਰਚੁਅਲ ਵਾਸਤੇ ਚੈਪਲਨ ਹੁੰਦਾ, ਮਸਾਜ ਥੈਰੇਪਿਸਟ ਹੋ ਗਿਆ, ਫਿਜ਼ੀਕਲ ਥੈਰੇਪਿਸਟ, ਫਾਰਮੇਸੀ, ਵੂਡ ਕੇਅਰ, ਸਪੀਚ ਸਾਈਕੋਲੋਜਿਸਟ, ਇਟਸ ਅ ਬਿਗ ਟੀਮ।
ਹੌਸਪਿਟਲਸ ਦੇ ਵਿੱਚ ਬੇਸਿਕਲੀ ਉਹਨਾਂ ਨੂੰ ਇਹ ਹੁੰਦਾ ਵੀ ਪਹਿਲਾਂ ਤਾਂ ਜਿਸ ਟਾਈਮ ਹੌਸਪਿਟਲ ਪੇਸ਼ੈਂਟ ਨੇ ਜਾਣਾ ਤਾਂ ਦੋ ਡਾਕਟਰ ਉਹਨੂੰ ਸਰਟੀਫਾਈ ਕਰਦੇ ਆ ਉਹ ਇਹ ਕਹਿੰਦੇ ਇਹਦੀ ਲਾਈਫ ਐਕਸਪੈਕਟੈਂਸੀ 6 ਮਹੀਨੇ ਤੱਕ ਹੈਗੀ ਹੈ ਜੀ ਤਾਂ ਹੀ ਹੌਸਪਿਟਲ ਪੇਸ਼ੈਂਟ ਜਾ ਸਕਦਾ ਜਿਸ ਟਾਈਮ ਹੌਸਪਿਟਲ ਚਲਾ ਗਿਆ ਫਿਰ ਮੈਡੀਕਲ ਡਾਇਰੈਕਟਰ ਦਾ ਮੇਨ ਰੋਲ ਹੋ ਜਾਂਦਾ ਹਾਂਜੀ ਜੇ ਹੌਸਪਿਟਲ 'ਚ ਵੀ ਭੇਜਣਾ ਪੈ ਜਾਵੇ ਉਹ ਤੋਂ ਬਾਅਦ ਫਿਰ ਹੌਸਪਿਟਲ ਤੋਂ ਉਹਨੂੰ ਬਾਹਰ ਡਿਸਚਾਰਜ ਕਰਕੇ ਹੀ ਭੇਜਿਆ ਜਾਂਦਾ ਜੀ ਸੋ ਇਹ ਬੜੀ ਕੰਪਲੈਕਸ ਚੀਜ਼ ਦੇ ਵਿੱਚ ਸਭ ਤੋਂ ਇੰਪੋਰਟੈਂਸ ਆ ਜਾਂਦੀ ਫੈਮਿਲੀ ਦੀ ਹਾਂਜੀ ਬਿਕੋਜ਼ ਹੌਸਪਿਟਲ ਦੋ ਤਰ੍ਹਾਂ ਦਾ ਹੁੰਦਾ ਇੱਕ ਤਾਂ ਹੋ ਗਿਆ ਤੁਸੀਂ ਕੋਈ ਗਰੁੱਪ ਹੋਮ 'ਚ ਹੌਸਪਿਟਲ ਹੋ ਗਿਆ ਪਰ 80% ਹੌਸਪਿਟਲ ਜਿਹੜੇ ਹੈਗੇ ਆ ਉਹ ਘਰਾਂ 'ਚ ਹੁੰਦੇ ਆ ਜੀ ਰੋਲ ਮਾਡਲ ਪ੍ਰੋਵਾਈਡ ਕਰਨਾ ਫੈਮਿਲੀ ਨੇ ਜੀ ਬਾਕੀ ਸਾਰੀ ਸਪੋਰਟਿੰਗ ਟੀਮ ਹੈ ਨਰਸ ਜਾਏਗੀ ਫੈਮਿਲੀ ਨੂੰ ਐਜੂਕੇਟ ਕਰ ਦੇਗੀ CNA ਜਾਏਗੀ ਪੇਸ਼ੈਂਟ ਦੀ ਹਾਈਜੀਨ ਕੇਅਰ ਕਰ ਦੇਗੀ ਫੈਮਿਲੀ ਨੂੰ ਅਸਿਸਟ ਕਰ ਦੇਗੀ ਫੈਮਿਲੀ ਨੂੰ ਹੈਲਪ ਕਰ ਦੇਗੀ ਸੋਸ਼ਲ ਵਰਕਰ ਜਾਏਗਾ ਸਾਰੇ ਸਰਕਮਸਟਾਂਸਿਸ ਦੇਖੇਗਾ ਪੇਸ਼ੈਂਟ ਸੇਫ ਇਨਵਾਇਰਮੈਂਟ 'ਚ ਹੈ ਕਿ ਨਹੀਂ ਪਰ ਫੈਮਿਲੀ ਦਾ ਇੱਕ ਮੇਨ ਰੋਲ ਹੈ ਜੇ ਫੈਮਿਲੀ ਉਸ ਟਾਈਮ ਇਕੱਠੀ ਹੋ ਗਈ ਹਾਂਜੀ ਉਹੀ ਗੱਲ ਹੈ ਨਾ ਮੈਂ ਵੀ ਜੇ ਮੈਂ ਕਿਹਾ ਵੀ ਸਾਰਾ ਕੁਛ ਠੀਕ ਹੈ ਮਰਨ ਦਾ ਕੋਈ ਅਫਸੋਸ ਨਹੀਂ ਜੇ ਸਾਰੀ ਫੈਮਿਲੀ ਇਕੱਠੀ ਹੈ ਟੁਗੈਦਰ ਹੈ ਪੇਸ਼ੈਂਟ ਬੜੀ ਆਰਾਮ ਦੇ ਨਾਲ ਪੀਸਫੁਲੀ ਡੈਥ ਲੈਂਦਾ ਜੇ ਫੈਮਿਲੀ ਦੇ ਵਿੱਚ ਜਾਂ ਤਾਂ ਮੈਡੀਕਲ ਸਟਾਫ ਨਾਲ ਨਰਸਿੰਗ ਨਾਲ ਲੜੀ ਜਾ ਰਹੇ ਹੈ ਉਹ ਕਰੀ ਜਾ ਰਹੇ ਹੈ ਅਨਸੈਸਰੀ ਇੰਟਰਵਿਊ ਕਬਰੀ ਹੋ ਜਾਂਦੀ ਹੈ ਜਾਂ ਫੈਮਿਲੀ ਜਿਹੜੀ ਹੈਗੀ ਹੈ ਆਪਸ 'ਚ ਲੜੀ ਜਾਂਦੇ ਆ ਤਾਂ ਪੇਸ਼ੈਂਟ ਨੂੰ ਬੜੀ ਤਕਲੀਫ ਹੁੰਦੀ ਹੈ ਇਸ ਕਾਰਨ ਹੌਸਪਿਟਲ ਪੇਸ਼ੈਂਟ ਨੂੰ ਬਹੁਤ ਇੱਕ ਤਰ੍ਹਾਂ ਫੁੱਲਾਂ ਨਾਲ ਰੱਖਣ ਵਾਲਾ ਕੰਮ ਹੁੰਦਾ ਹਾਂਜੀ ਤੇ ਇਹ ਜਿਹੜੇ ਹੌਸਪਿਟਲ ਦੇ ਵਿੱਚ ਇਹਨਾਂ ਨੂੰ ਕਿਸ ਟਾਈਮ 'ਤੇ ਐਡਮਿਸ਼ਨ ਲੈਣਾ ਚਾਹੀਦਾ ਕਿੱਦਾਂ ਡਾਕਟਰ ਪ੍ਰੋਵਾਈਡ ਕਰਦੇ ਆ ਕਿ ਇੱਕ ਬੰਦਾ ਤੁਹਾਡੇ ਕੋਲ ਜਾਂਦਾ ਆਪਾਂ ਠੀਕ ਹੋ ਜਾਣਾ ਡਾਕਟਰ ਕੋਲ ਜਾਂਦਾ ਪਰ ਹੁਣ ਮੌਤ ਇੱਕ ਸੱਚ ਹੈਗਾ ਸੱਤਿਆ ਹੈਗਾ ਲਾਈਫ ਦਾ ਜਿਹੜਾ ਕਿ ਸਾਰਿਆਂ ਦੇ ਨਾਲ ਹੈ ਜੋ ਆਇਆ ਸੋ ਚਲ ਸੀ ਸਭ ਕੋਈ ਆਈ ਵਾਰੀ ਆ ਅਤੇ ਉੱਦਾਂ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਕਹਿੰਦੇ ਹੋ ਕਿ ਤੁਸੀਂ ਉਹਨਾਂ ਦੀ ਫੈਮਿਲੀ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਕਰਦੇ ਹੋ ਕਿਸ ਤਰ੍ਹਾਂ ਉਹਨਾਂ ਨੂੰ ਸਮਝਾਉਂਦੇ ਹੋ ਕਿ ਇਹ ਸ਼ਖਸ ਨੇ ਹੁਣ ਚਲੇ ਜਾਣਾ ਅਤੇ ਇਹਨੂੰ ਤੁਸੀਂ ਹੁਣ ਇਸ ਕੇਅਰ ਦੇ ਵਿੱਚ ਪਾਓ ਇਹਦੇ ਵਿੱਚ ਮੇਨ ਰੋਲ ਹੈਗਾ ਜੀ ਫੈਮਿਲੀ ਡਾਕਟਰ ਦਾ ਜੀ ਕਿਉਂਕਿ ਹੁਣ ਮੈਂ ਫੈਮਿਲੀ ਡਾਕਟਰ ਵੀ ਰਿਹਾ ਜਿਹੜਾ ਪੇਸ਼ੈਂਟ ਨੂੰ ਆਪਣੇ ਡਾਕਟਰ 'ਤੇ ਬਹੁਤ ਵਿਸ਼ਵਾਸ ਹੁੰਦਾ ਹਾਂਜੀ ਰੱਬ ਮੰਨਦਾ ਹੈ ਅੱਛਾ ਡਿਫਿਕਲਟੀ ਆਉਂਦੀ ਹੈ ਹਾਂਜੀ ਸਮਝਾਉਣ ਵਾਸਤੇ ਕਈ ਵਾਰੀ ਤੁਹਾਨੂੰ ਬੜਾ ਸਲੋਲੀ ਕਰਨਾ ਪੈਂਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਵੀ ਇੱਕ ਪੇਸ਼ੈਂਟ ਸੀ ਕੈਂਸਰ ਹੋ ਗਿਆ ਉਹਨੂੰ ਹਾਂਜੀ ਸਾਨੂੰ ਪਤਾ ਸੀਗਾ 4 ਸਟੇਜ ਹੈ ਫੈਮਿਲੀ ਨੇ ਜ਼ਿਆਦਾ ਡਿਕਲੇਅਰ ਨਹੀਂ ਕੀਤਾ ਅਤੇ ਮੈਂ ਪੇਸ਼ੈਂਟ ਨੂੰ ਦੱਸਣਾ ਸੀਗਾ ਸਭ ਤੋਂ ਪਹਿਲਾਂ ਰਿਸਪੋਂਸ ਹੁੰਦਾ ਪੇਸ਼ੈਂਟ ਦਾ ਐਂਗਰ ਹੁੰਦਾ ਉਹਦਾ ਐਂਗਰ ਮੇਰੇ ਨਾਲ ਵੀ ਮੈਂ ਕਿਉਂ ਨਹੀਂ ਦੱਸਿਆ ਫੈਮਿਲੀ ਨਾਲ ਵੀ ਨਾਲੇ ਐਂਗਰ ਕਹਿੰਦਾ ਮੈਂ ਤਾਂ ਸਿਗਰਟ ਛੱਡਤਾ ਸੀਗਾ 35 ਸਾਲ ਪਹਿਲਾਂ ਮੈਨੂੰ ਕੈਂਸਰ ਕਿੱਦਾਂ ਹੋ ਗਿਆ ਫਿਰ ਹੌਲੀ ਹੌਲੀ ਇਹਦੇ ਰੀਕੋਪ ਕਰ ਜਾਂਦੇ ਆ ਉਹਦੇ ਵਿੱਚ ਸਾਡੀ ਹੈਲਪ ਕਰਦੇ ਚੈਪਲਨ ਅਤੇ ਸੋਸ਼ਲ ਵਰਕਰ ਬਹੁਤ ਜ਼ਿਆਦਾ ਇਟਸ ਵੈਰੀ ਡਿਫੀਕਲਟ ਡਾਕਟਰ ਟੂ ਟੈਲ ਬਟ ਅਖੀਰ ਦੇ ਵਿੱਚ ਫਿਰ ਉਹਨਾਂ ਕੋਲ ਇੱਕ ਡਾਕਟਰ ਹੀ ਸਹਾਰਾ ਰਹਿ ਜਾਂਦਾ ਫਿਰ ਜਦ ਹੌਸਪਿਟਲ ਵਾਲਾ ਡਾਕਟਰ ਟੇਕ ਓਵਰ ਕਰ ਲੈਂਦਾ ਸਟਿਲ ਉਹ ਇਹ ਚਾਹੁੰਦੀ ਹੈ ਵੀ ਮੇਰਾ ਫੈਮਿਲੀ ਕੇਅਰ ਆ ਕੇ ਮੈਨੂੰ ਦੇਖੇ ਜੋ ਡਾਕਟਰ ਸਾਹਿਬ ਇੱਕ ਗੱਲ ਹੋਰ ਹੈਗੀ ਹੈ ਜਦੋਂ ਆਪਾਂ ਕਿਸੇ ਪੇਸ਼ੈਂਟ ਦੇ ਨਾਲ ਦੇਖਦੇ ਹਾਂ ਔਰ ਡਾਕਟਰ ਨੂੰ ਕਹਿ ਦਿੰਦਾ ਜਾ ਕੇ ਫਿਰ ਫੈਮਿਲੀ ਨੂੰ ਸਮਝਾਉਣ ਲੱਗ ਜਾਂਦਾ ਅਗਰ ਉਹ ਬੰਦਾ ਲਾਈਫ ਸਪੋਰਟ ਦੇ ਉੱਤੇ ਹੈਗਾ ਕਿ ਵੀ ਹੀ ਹੈਜ਼ ਅ ਗੁੱਡ ਲਾਈਫ ਹੀ ਵੀ ਇਹਦੇ ਕੋਲ ਸਾਰਾ ਕੁਛ ਹੈ ਵੀ ਹੁਣ ਇਹਨੂੰ ਜਾਣ ਦਿਓ ਉਸ ਟਾਈਮ ਫੈਮਿਲੀ ਨੂੰ ਕੀ ਸੋਚਣਾ ਚਾਹੀਦਾ ਅਤੇ ਕੀ ਡਿਸੀਜ਼ਨ ਲੈਣਾ ਚਾਹੀਦਾ ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਸਾਰੇ ਇੱਕ ਦੂਜੇ ਦੇ ਉੱਤੇ ਗੱਲ ਛੱਡ ਦਿੰਦੇ ਨੇ ਤੂੰ ਕਰ ਤੂੰ ਕਰ ਤੂੰ ਕਰ ਕੇ ਕੋਈ ਬੁਰਾ ਨਹੀਂ ਬਣਨਾ ਚਾਹੁੰਦਾ ਇਹਦੇ ਉੱਤੇ ਤੁਸੀਂ ਐਲਡਰ ਕੇਅਰ ਅਤੇ ਉਹਨਾਂ ਦੇ ਜਾਣ ਦੇ ਟਾਈਮ ਦੇ ਉੱਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੁਛ ਦੱਸਣਾ ਚਾਹੁੰਦੇ ਹੋ ਸਮਝਾਉਣਾ ਚਾਹੁੰਦੇ ਹੋ ਕਿ ਵੀ ਉਹਨਾਂ ਨੂੰ ਦੱਸੋ ਕਿ ਵੀ ਹੁਣ ਇਹਨਾਂ ਦਾ ਟਾਈਮ ਆਇਆ ਅਤੇ ਜੇ ਇਹਨਾਂ ਦੀ ਤੁਸੀਂ ਲਾਈਫ ਸਪੋਰਟ ਉਤਾਰ ਦਿੱਤੀ ਹੈ ਤੁਸੀਂ ਇਹਨਾਂ ਨੂੰ ਮਾਰ ਨਹੀਂ ਰਹੇ ਹੋ ਤੁਸੀਂ ਇਹਨਾਂ ਨੂੰ ਪੀਸਫੁਲੀ ਜਾਨ ਦੇ ਰਹੇ ਹੋ ਕਿ ਮੈਂ ਇੱਥੇ ਸਹੀ ਹਾਂ
ਤੁਸੀਂ ਉੱਥੇ ਇਹ ਚੀਜ਼ 'ਚ ਬਿਲਕੁਲ ਸਹੀ ਹੋ, ਪਰ ਇਹ ਚੀਜ਼ ਇਹ ਹੈ ਵੀ ਅਮੈਰੀਕਾ ਦੇ ਵਿੱਚ ਤਾਂ ਬਹੁਤ ਸਿਸਟਮ ਅਵੇਲੇਬਲ ਹੈਗਾ। ਹਰ ਹੋਸਪਿਟਲ ਸੋਸ਼ਲ ਵਰਕਰਸ ਹੈਗੇ ਹੈ, ਕਾਉਂਸਲਰਸ ਹੈਗੇ ਹੈ, ਸਾਈਕੋਲੋਜਿਸਟ ਹੈਗੇ ਹੈ। ਸਭ ਤੋਂ ਪਹਿਲਾਂ ਤਾਂ ਫੈਮਿਲੀ ਨੂੰ ਕਨਵਿੰਸ ਕਰਨਾ ਪੈਂਦਾ ਵੀ ਇਹ ਡਾਕਟਰ ਨੂੰ ਤਾਂ ਪਤਾ ਵੀ ਇਹ ਤੜਫ ਰਿਹਾ ਵਿਚਾਰਾ, ਹਾਂਜੀ ਠੀਕ ਹੈ ਨਾ, ਇਹ ਤੜਫ ਰਿਹਾ। ਪਰ ਤੁਸੀਂ ਪੇਸ਼ੈਂਟ ਦੀ ਜਾਂ ਪੇਸ਼ੈਂਟ ਦੀ ਫੈਮਿਲੀ ਨੂੰ ਕਹਿਣਾ ਬਹੁਤ ਔਖਾ ਹੁੰਦਾ ਜੀ। ਉਹਦੇ ਵਿੱਚ ਫਿਰ ਅਸੀਂ ਇਹ ਡਿਸਿਪਲਿਨ ਜਿਹੜੇ ਹੈਗੇ ਆ ਉਹਨਾਂ ਦੀ ਹੈਲਪ ਲੈਂਦੇ ਹਾਂ, ਹਾਂਜੀ, ਉਹ ਹੌਲੀ ਹੌਲੀ ਮੋਟੀਵੇਟ ਕਰਦੇ ਹੈਗੇ ਆ ਜੀ। ਬਿਕੋਜ਼ ਪੇਸ਼ੈਂਟ ਤਾਂ ਬੇਹੋਸ਼ ਆ, ਪੇਸ਼ੈਂਟ ਨੂੰ ਕੁਛ ਨਹੀਂ ਪਤਾ ਜੀ। ਅੱਛਾ, ਇਹਦੇ ਵਿੱਚ ਲੀਗਲ ਇਸ਼ੂ ਬਹੁਤ ਆ ਜਾਂਦੇ ਆ। ਹਾਂਜੀ, ਜਿਹੜੇ ਬੰਦੇ ਨੇ ਆਪਣੀ ਵਿਲ ਨਹੀਂ ਲਿਖੀ ਲਿਖੀ ਹੋਈ, ਜਿਹਨੂੰ ਮੈਡੀਕਲ ਪਾਵਰ ਅਟੋਰਨੀ ਨਹੀਂ ਲਿਖੀ ਹੋਈ, ਹਾਂਜੀ, ਉਹਦੇ ਵਿੱਚ ਬਹੁਤ ਵੱਡੀ ਕੰਪਲੀਕੇਸ਼ਨ ਆਉਂਦੀ ਹੈ। ਉਹਦੇ ਵਿੱਚ ਫਿਰ ਕੀ ਹੁੰਦਾ, ਤਿੰਨ ਡਾਕਟਰ ਬੈਠ ਕੇ ਫੈਮਿਲੀ ਨੂੰ ਕਨਵਿੰਸ ਕਰਕੇ ਤਿੰਨ ਡਾਕਟਰ ਬੈਠ ਕੇ ਡਿਸੀਜਨ ਲੈਂਦੇ ਆ, ਦੈਨ ਦੇ ਗੋ ਅਕੋਰਡਿੰਗਲੀ। ਮੇਰਾ ਤਾਂ ਕਹਿਣਾ ਇਹ ਹੈ ਵੀ ਹਰ ਬੰਦੇ ਨੂੰ 60 ਸਾਲ ਤੋਂ ਬਾਅਦ ਆਪਣਾ ਮੈਡੀਕਲ ਪਾਵਰ ਅਟੋਰਨੀ ਅਤੇ ਆਪਣੀ ਵਿਲ ਬਣਾ ਦੇਣੀ ਚਾਹੀਦੀ ਹੈ। ਮੈਡੀਕਲ ਵਿਲ, ਮੈਂ ਦੂਜੀ ਵਿਲ ਦੀ ਗੱਲ ਨਹੀਂ ਕਰ ਰਿਹਾ, ਮੈਡੀਕਲ ਵਿਲ ਬਣਾ ਦੇਣੀ ਚਾਹੀਦੀ ਹੈ ਜੀ। ਇੱਕ ਉਹਦੇ ਵਾਸਤੇ ਤੁਸੀਂ ਆਪਣੇ ਡਾਕਟਰ ਕੋਲ ਜਾਓ, ਇਹ ਬਿੱਲ ਤੁਹਾਡਾ ਡਾਕਟਰ ਹੀ ਬਣਾ ਸਕਦਾ, ਜਾਂ ਜੇ ਕੋਈ ਬੰਦਾ ਹੋਸਪਿਟਲ ER 'ਚ ਦਾਖਲ ਹੋ ਗਿਆ ਤੇ ਉੱਥੇ ਸੋਸ਼ਲ ਵਰਕਰ ਆ ਕੇ ਬਣਾ ਸਕਦਾ, ਪਰ ਬਣਾਉਣੀ ਚਾਹੀਦੀ ਹੈਗੀ। ਹਾਂਜੀ, ਕਿਉਂਕਿ ਆਪਣੇ ਪੰਜਾਬੀਆਂ ਦੇ ਵਿੱਚ ਇਹ ਬਹੁਤ ਹੈਗਾ ਕਿ ਜਦੋਂ ਉਹਨਾਂ ਨੂੰ ਸਮਝਾਉਣ ਜਾਓ ਤਾਂ ਇੰਨਾ ਸਮਝਾਉਣਾ ਚਾਹੀਦਾ ਕਿ ਇਹ ਕੁਛ ਗਲਤ ਨਹੀਂ ਹੈ, ਤੁਸੀਂ ਆਪਣੇ ਮਾਂ ਬਾਪ ਨਾਲ ਕੁਛ ਗਲਤ ਨਹੀਂ ਕਰ ਰਹੇ ਹੋ, ਕਿਉਂਕਿ ਗਿਲਟ ਲੈ ਕੇ ਜੀਣਾ ਵੀ ਬਹੁਤ ਖਰਾਬ ਹੁੰਦਾ। ਫਿਰ ਇੱਕ ਗਿਲਟ ਕਿਤੇ ਨਾ ਕਸਕ ਬਣ ਕੇ ਤੁਹਾਡੇ ਅੰਦਰ ਚਲਦੀ ਰਹਿੰਦੀ ਹੈਗੀ ਕਿ ਮੈਂ ਇਹ ਕੀਤਾ। ਅਤੇ ਐਜ਼ ਏ ਡਾਕਟਰ ਤੁਸੀਂ ਇਹਨਾਂ ਨੂੰ ਸਮਝਾਉਣਾ ਚਾਹੋਗੇ ਕਿ ਵੀ ਇਹ ਗਲਤ ਨਹੀਂ ਹੈ, ਇਹ ਤੁਸੀਂ ਸਹੀ ਕੀਤਾ ਹੈਗਾ ਜੋ ਤੁਸੀਂ ਡਿਸੀਜ਼ਨ ਲੈ ਕੇ ਇਹਨਾਂ ਨੂੰ ਲਾਈਫ ਸਪੋਰਟ ਤੋਂ ਉਤਾਰ ਕੇ ਅਤੇ ਇਹਨਾਂ ਨੂੰ ਆਰਾਮ ਨਾਲ ਜਾਣ ਦਿਓ। ਇਹਦੇ 'ਚ ਮੈਂ ਤੁਹਾਨੂੰ ਇਹ ਦੱਸਦਾ ਵੀ ਆਪਾਂ ਵਿਸ਼ਵਾਸ ਕਰਦੇ ਹਾਂ ਗੀਤਾ 'ਚ, ਹਾਂਜੀ, ਆਤਮਾ ਕਦੀ ਨਹੀਂ ਮਰਦੀ ਜੀ, ਕਦੀ ਨਹੀਂ ਮਰਦੀ ਜੀ, ਇੱਕ ਚੋਲਾ ਛੱਡ ਕੇ ਦੂਜੇ ਚੋਲੇ ਚਲੇ ਜਾਣਾ ਜੀ। ਇਸ ਕਾਰਨ ਆਪਾਂ ਕੁਛ ਇਹ ਚੀਜ਼ ਨਹੀਂ ਕਰ ਰਹੇ, ਆਪਾਂ ਜਿੱਦਾਂ ਕੱਪੜੇ ਉਤਾਰ ਕੇ ਕੱਪੜੇ ਬਦਲ ਰਹੇ ਹਾਂ ਉਦਾਂ ਹੀ ਆ। ਜੇ ਹੁਣ ਕੱਪੜੇ ਸਾਡੇ ਨਹੀਂ ਸਾਡਾ ਸਾਥ ਦੇ ਰਹੇ ਤਾਂ ਕਈ ਵਾਰੀ ਐਪਰੋਪ੍ਰੀਏਟ, ਪੇਨਫੁਲ ਤਾਂ ਬਹੁਤ ਹੈ ਪਰ ਇਹ ਕਈ ਵਾਰੀ ਐਪਰੋਪ੍ਰੀਏਟ ਸਟੈਪ ਹੋ ਜਾਂਦਾ ਹੈ। ਅਤੇ ਮੇਰਾ ਕਹਿਣ ਦਾ ਮਕਸਦ ਹੈ ਥੋੜ੍ਹਾ ਬਹੁਤਾ ਆਪਾਂ ਲੋਕਾਂ ਨੂੰ ਇਹਨਾਂ ਨੂੰ ਸਿਖਾਉਣਾ ਚਾਹੀਦਾ ਆਪਣੀ ਸੋਸਾਇਟੀ ਨੂੰ ਜੀ। ਪਿਆਰ ਮੁਹੱਬਤ ਬਹੁਤ ਹੁੰਦਾ, ਮੇਰੇ ਦੋਨੋਂ ਪੇਰੈਂਟਸ ਦੀ ਡੈਥ ਹੋ ਗਈ, ਮੈਂ ਕਦੀ ਦੇਖ ਨਹੀਂ ਸਕਦਾ। ਹਾਂਜੀ, ਮੇਰੇ ਡੈਡ ਨੂੰ ਕੈਂਸਰ ਹੋ ਗਿਆ ਸੀ, ਮੈਂ ਇੱਥੋਂ ਇੱਕ ਡਿਜ਼ਾਇਰ ਕਰਕੇ ਗਿਆ ਸੀਗਾ ਵੀ ਮੇਰੇ ਸਾਹਮਣੇ ਉਹਨਾਂ ਦੀ ਡੈਥ ਨਾ ਹੋਵੇ ਜੀ। ਉਹਨਾਂ ਨੂੰ ਬਲੱਡ ਕੈਂਸਰ ਹੋ ਗਿਆ ਸੀਗਾ, ਹਾਂਜੀ, ਬਹੁਤ ਮਾੜਾ। ਉਹਦੇ 'ਚ ਤੁਸੀਂ ਹਫ਼ਤੇ ਨਹੀਂ ਦਿਨ ਦੇਖਦੇ ਹੋ। ਮੇਰੀ ਵਾਈਫ ਉੱਥੇ ਰਹਿ ਗਈ ਸੀ, ਮੈਂ ਆਇਆ ਦੂਜੇ ਦਿਨ ਡੈਥ ਹੋ ਗਈ ਉਹਨਾਂ ਦੀ। ਮੇਰੇ ਵਾਸਤੇ ਮੇਰੇ ਡੈਡ ਸਟਿਲ ਜਿਉਂਦੇ ਆ ਜੀ। ਇੱਕ ਤਾਂ ਨਾਲ ਆਪਾਂ ਲੋਕ ਪੇਰੈਂਟਸ ਨਾਲ ਅਟੈਚ ਬਹੁਤ ਹੁੰਦੇ ਹਾਂ ਜੀ, ਇਸੀ ਕਾਰਨ ਆਪਾਂ ਹਿੰਦੁਸਤਾਨ ਇੱਕ ਇੰਨਾ ਸੋਸ਼ਲ ਕੰਟਰੀ ਹੈ ਜੀ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਜੁੜੇ ਹੋਏ ਹਾਂ ਡਾਕਟਰ ਸਾਹਿਬ ਨਾਲ ਟੋਕ ਟਾਈਮ ਦੇ ਵਿੱਚ, ਅਤੇ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਮਾਹੌਲ ਥੋੜ੍ਹਾ ਜਿਹਾ ਸੈਡ ਵਾਲਾ ਹੋ ਗਿਆ, ਪਰ ਆ ਕੇ ਦੁਬਾਰਾ ਤੋਂ ਇਹਨਾਂ ਨਾਲ ਇਸੇ ਤਰ੍ਹਾਂ ਵਿਚਾਰ ਵਟਾਂਦਰਾ ਕਰਾਂਦੇ ਹਾਂ ਅਤੇ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਜਨਤ ਬੋਲ ਰਿਹਾ। ਡਾਕਟਰ ਸਾਹਿਬ ਕੁਛ ਪਾਵਰ ਟ੍ਰੋਨਿੰਗ ਦੀ ਗੱਲ ਕਰਦੇ ਹੋ, ਮੈਂ ਸਮਝਣਾ ਚਾਹੁੰਦਾ ਕਿਹੜੀ ਚਾਹੁੰਦ ਕਿੰਨੇ ਨੇ ਕਿੰਨੇ ਨੇ। ਹਾਂਜੀ ਡਾਕਟਰ ਸਾਹਿਬ, ਸਾਡੇ ਨਾਲ ਕਾਲਰ ਜੁੜੇ ਨੇ, ਤੁਸੀਂ ਉਹਨਾਂ ਨੂੰ ਜਨਾਬ ਇੱਕ ਮੈਡੀਕਲ ਪਾਵਰ ਆਫ ਅਟੋਰਨੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਇੱਕ ਬੰਦੇ ਨੂੰ ਅਥਾਰਿਟੀ ਦੇ ਦਿੰਦੇ ਹੋ ਘਰਦੇ ਨੂੰ ਵੀ ਜੇ ਮੈਨੂੰ ਬਾਈ ਦੀ ਵੇ ਮੈਂ ਵੀ ਕੋਈ ਬੰਦਾ ਵੈਜੀਟੇਬਲ ਹੋ ਗਿਆ ਆਪਣਾ ਡਿਸੀਜ਼ਨ ਨਹੀਂ ਲੈ ਸਕਦਾ ਤਾਂ ਜਿਹੜਾ ਉਹਨੇ ਡਿਸੀਜ਼ਨ ਲਿੱਤਾ ਹੈ ਉਹ ਹੀ ਚੱਲੇਗਾ, ਫਿਰ ਹੋਰ ਕੋਈ ਉਹਨੂੰ ਸੁਪਰਸੀਡ ਨਹੀਂ ਕਰ ਸਕਦਾ।
ਇਹ ਮੈਡੀਕਲ ਪਾਵਰ ਅਟਾਰਨੀ ਤੁਸੀਂ ਆਪਣੇ ਡਾਕਟਰ ਦੇ ਆਫਿਸ ਜਾ ਕੇ ਡਾਕਟਰ ਦੇ ਸਾਈਨ ਕਰਵਾ ਕੇ ਤੁਸੀਂ ਬਣਵਾ ਸਕਦੇ ਹੋ। ਤੁਹਾਡਾ ਪ੍ਰਾਇਮਰੀ ਕੇਅਰ ਡਾਕਟਰ ਤੁਹਾਨੂੰ ਬਣਾ ਕੇ ਦੇ ਸਕਦਾ ਹੈ। ਚਲੋ ਥੈਂਕ ਯੂ ਤੁਹਾਡਾ ਕਾਲ ਕਰਨ ਦਾ ਐਂਡ ਟਾਕ ਟਾਈਮ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਡਾਕਟਰ ਸਾਹਿਬ ਇੱਕ ਗੱਲ ਹੋਰ ਹੈਗੀ ਹੈ ਕਿ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਜ਼ਿੰਦਗੀ ਸਜਣਾ ਲੰਘ ਜਾਣੀ ਹੈ, ਲੰਘਣ ਜਿਵੇਂ ਤਰੀਕਾ, ਮੌਤ ਨਾ ਵੇਖੇ ਉਮਰ ਕਿਸੇ ਦੀ, ਵਕਤ ਨਾ ਕਰੇ ਉਡੀਕਾਂ। ਅਤੇ ਹੋਸਪਿਟਲ ਦੇ ਵਿੱਚ ਤੁਸੀਂ ਕੰਮ ਕਰਦੇ ਪਏ ਹੋ ਅਤੇ ਉਹ ਹੋਸਪਿਟਲ ਬੰਦਾ ਜਿਹੜਾ ਹੈਗਾ ਕਿ ਉਹ ਰਿਕਵਰ ਕਰਨਾ ਸ਼ੁਰੂ ਹੋ ਜਾਂਦਾ ਹੈ, ਉਹਦੇ ਬਾਰੇ ਤੁਸੀਂ ਕੁਛ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ? 30% ਕੇਸਿਸ ਚ ਹੁੰਦਾ ਜੀ। ਹਾਂਜੀ, ਤੇ ਪੇਸ਼ੈਂਟ ਹਸਪੀਸ ਦੇ ਵਿੱਚ ਪੇਸ਼ੈਂਟ ਦੀ ਤੇ ਫੈਮਿਲੀ ਦੀ ਡਿਜ਼ਾਇਰ ਦੀ ਬਹੁਤ ਇੰਪੋਰਟੈਂਸ ਹੁੰਦੀ ਹੈ ਜੀ। ਸਪੋਜ਼ਿੰਗਲੀ ਕੋਈ ਪੇਸ਼ੈਂਟ ਹਸਪੀਸ ਹੈਗਾ, ਹਾਂਜੀ, ਉਸ ਟਾਈਮ ਉਹਦੀ ਹੈਲਥ ਡਿਟੀਰੀਓਰੇਟ ਸੀਗੀ, ਉਹਦੀ ਹੁਣ ਕੇਅਰ ਹੋ ਰਹੀ ਹੈ, ਫੈਮਿਲੀ ਵੀ ਜ਼ਿਆਦਾ ਕੇਅਰ ਕਰਨ ਲੱਗ ਗਈ ਵੀ ਇਹਨਾਂ ਨੇ ਤਾਂ ਚਲੇ ਜਾਣਾ, ਆਪਾਂ ਸੇਵਾ ਕਰ ਲਈਏ। ਹਾਂਜੀ, ਨਰਸ ਵੀ ਜਾ ਰਹੀ ਹੈ, ਡਾਕਟਰ ਵੀ ਕੇਅਰ ਕਰ ਰਿਹਾ ਹੈ, ਮੈਡੀਸਨ ਵੀ ਉਹਨੂੰ ਰੈਗੂਲਰ ਟਾਈਮ ਤੇ ਮਿਲਦੀ ਹੈਗੀ ਹੈ, ਤੇ ਵਾਇਰਗੁੜ ਦੀ ਮੇਨ ਨਾਲ ਪੇਸ਼ੈਂਟ ਰਿਕਵਰ ਹੋਣਾ ਸ਼ੁਰੂ ਹੋ ਗਿਆ ਜੀ। ਉਹਨਾਂ ਦਾ ਪੂਰਾ ਰਾਈਟ ਹੈ, ਜਦ ਮਰਜ਼ੀ ਉਹ ਹਸਪੀਟਲ ਤੋਂ ਐਗਜ਼ਿਟ ਚੂਜ਼ ਕਰ ਸਕਦੇ ਹੈ ਤੇ ਡਿਸਚਾਰਜ ਹੋ ਸਕਦੇ ਜੀ। ਓਕੇ ਡਾਕਟਰ ਸਾਹਿਬ, ਜਿੱਦਾਂ ਕਿ ਅੱਜ ਕੱਲ੍ਹ ਕਰੋਨਾ ਦੀ ਇਸ ਮਹਾਂਮਾਰੀ ਦੇ ਵਿੱਚ ਬੱਚੇ ਜਿਹੜੇ ਨੇ ਉਹ ਥੋੜ੍ਹੇ ਲਾਪਰਵਾਹ ਹੋ ਜਾਂਦੇ ਨੇ, ਅਤੇ ਜਦੋਂ ਆਉਂਦੇ ਨੇ ਆਪਣੇ ਨਾਲ ਕੁਛ ਲੈ ਕੇ ਅਤੇ ਉਹ ਬਜ਼ੁਰਗਾਂ ਨੂੰ ਬਹੁਤ ਜਲਦੀ ਇਫੈਕਟ ਕਰਦਾ ਹੈਗਾ, ਉਸ ਦੇ ਬਚਾਅ ਵਾਸਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੁਛ ਦੱਸਣਾ ਚਾਹੁੰਦੇ ਹੋ? ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਕਰੋਨਾ ਦੀ ਕੋਈ ਵੀ ਇਲਾਜ ਹਾਲੇ ਹੈ ਨਹੀਂ, ਵੈਕਸੀਨੇਸ਼ਨ ਆ ਰਿਹਾ, ਠੀਕ ਹੈ, ਇਫੈਕਟਿਵ ਹੋਏਗਾ ਜੀ। ਜਦ ਬੱਚੇ ਘਰ ਆਉਂਦੇ ਹੈ ਉਹਨਾਂ ਨੂੰ ਪਹਿਲਾਂ ਤਾਂ ਬਜ਼ੁਰਗਾਂ ਦੇ ਕੋਲ ਸਿੱਧਾ ਨਾ ਕਦੇ ਜਾਂਦੇ ਹੋ ਜੀ। ਉਹਨਾਂ ਦੇ ਕੱਪੜੇ ਚੇਂਜ ਕਰਕੇ ਉਹਨਾਂ ਨੂੰ ਤੁਸੀਂ ਸ਼ਾਵਰ ਦੇ ਕੇ ਉਹ ਤੋਂ ਬਾਅਦ ਬਜ਼ੁਰਗਾਂ ਕੋਲ ਜਾਂਦੇ ਹੋ। ਸਭ ਤੋਂ ਵੱਡੀ ਪ੍ਰਿਵੈਂਸ਼ਨ ਇਹ ਹੈ ਜੀ। ਆਪਣੇ ਪੰਜਾਬ 'ਚ ਆਪਣਾ ਘਰਾਂ ਦੇ ਵਿੱਚ ਕਹਿੰਦੇ ਆ ਜੀ ਕਾੜਾ ਪੀ ਲਓ ਅਤੇ ਹਲਦੀ ਖਾ ਲਓ, ਇਹ ਕਿੰਨੀ ਕੁ ਇਫੈਕਟਿਵ ਹੈਗੀ ਹੈ ਕਰੋਨਾ ਵਾਸਤੇ ਸਾਡੇ ਅੱਜ ਦੀ ਲਾਈਫ 'ਚ? ਦੇਖੋ ਜੀ, ਮੈਡੀਕਲੀ ਤਾਂ ਇਹਦਾ ਕੋਈ ਵੀ ਪਰੂਫ ਨਹੀਂ ਹੈਗਾ ਜੀ, ਮੈਡੀਕਲੀ ਤਾਂ ਕੋਈ ਪਰੂਫ ਨਹੀਂ ਹੈ, ਪਰ ਜੇ ਆਪਾਂ ਆਯੁਰਵੈਦਿਕ ਦੇ ਹਿਸਾਬ ਨਾਲ ਪਹਿਲਾਂ ਦੇਖਿਆ ਜਾਵੇ ਇਹ ਚੀਜ਼ਾਂ ਥੋੜ੍ਹੀ ਬਹੁਤ ਇਮਿਊਨਿਟੀ ਤਾਂ ਬੂਸਟ ਕਰਦੀਆਂ। ਹਾਂਜੀ, ਪਰ ਆਈ ਡੋਂਟ ਥਿੰਕ ਵੀ ਇਹ ਪ੍ਰਵੈਂਸ਼ਨ ਨੂੰ, ਹੈਂਡ ਕਲੀਨਿਕ ਨੂੰ, ਸੇਫ ਡਿਸਟੈਂਸ ਨੂੰ, ਮਾਸਕਿੰਗ ਨੂੰ ਤੇ ਵੈਕਸੀਨੇਸ਼ਨ ਨੂੰ ਕਿਸੇ ਵੀ ਤਰ੍ਹਾਂ ਰਿਪਲੇਸ ਕਰਨਗੇ ਜੀ। ਤੇ ਇਹ ਤਾਂ ਆਮ ਗੱਲ ਹੈਗੀ ਹੈ ਕਿ ਬਈ ਹੱਥ ਧੋ ਲਓ, ਤੁਸੀਂ ਆਪਣੀ ਹਾਈਜੀਨ ਰੱਖੋ, ਇਸ ਤੋਂ ਇਲਾਵਾ ਵੀ ਕੁਛ ਤੁਸੀਂ ਜਿਵੇਂ ਐਮਰਜੈਂਸੀ ਸੀ ਹੈ ਜਾਂ ਵਿਟਾਮਿਨ ਸੀ ਲਓ, ਇਹਦੇ ਵਿਟਾਮਿਨਸ ਦੇ ਬਾਰੇ ਕੁਛ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕਿ ਬਈ ਅਸੀਂ ਤੁਸੀਂ ਇਹ ਲੈਣਾ ਜ਼ਿਆਦਾ ਸ਼ੁਰੂ ਕਰ ਦਿਉ ਜਿਹਦੇ ਨਾਲ ਤੁਹਾਡੀ ਇਮਿਊਨਿਟੀ ਵਧੇ ਅਤੇ ਤੁਸੀਂ ਬਿਮਾਰ ਨਾ ਪਵੋ? ਦੇਖੋ, ਵਿਟਾਮਿਨ ਸੀ ਦੇ ਵਿੱਚ ਲੋਕਾਂ ਦੀ ਗਲਤ ਫਹਿਮੀ ਬਹੁਤ ਜ਼ਿਆਦਾ ਹੈ ਵੀ ਲੋਕ 6-6 ਗੋਲੀਆਂ ਖਾ ਲੈਂਦੇ ਹੈ ਜੀ, ਉਹ ਸਾਰਾ ਸਿਸਟਮ ਤੋਂ ਨਿਕਲ ਜਾਂਦਾ ਹੈ ਜੀ। ਠੀਕ ਹੈ, ਤੁਸੀਂ ਵਿਟਾਮਿਨ ਸੀ ਲੈਣਾ ਹੈ, ਹਾਂਜੀ, ਹਫ਼ਤੇ 2-3 ਵਾਰੀ ਗੋਲੀ ਲੈ ਲਈ ਜੀ, ਜ਼ਿੰਕ ਲੈ ਲਓ, ਅੱਛਾ, ਮੈਗਨੀਸ਼ੀਅਮ ਲੈ ਲਓ, ਮਲਟੀ ਵਿਟਾਮਿਨ ਲੈ ਲਓ, ਇਹ ਚੀਜ਼ਾਂ ਦਾ ਕੁਛ ਇਫੈਕਟ ਤਾਂ ਹੈਗਾ, ਤੁਹਾਡਾ ਇਮਿਊਨ ਸਿਸਟਮ ਬੂਸਟ ਕਰਦਾ ਹੈ। ਇਮਿਊਨ ਸਿਸਟਮ ਬੂਸਟ ਦੇ ਨਾਲ ਫਰਕ 19 ਤੱਕ ਤਾਂ ਪਏਗਾ, ਪਰ ਆਈ ਡੋਂਟ ਥਿੰਕ ਵੀ ਇੰਨੇ ਪੈਸੇ ਵੇਸਟ ਕਰਨ ਦਾ ਫਾਇਦਾ ਤੁਸੀਂ ਵੀ ਤੁਸੀਂ ਦਿਨ 'ਚ 6-6 ਗੋਲੀਆਂ ਤੁਸੀਂ ਵਿਟਾਮਿਨ ਦੀਆਂ ਖਾਈ ਚਲੋ। ਜੇ ਤੁਸੀਂ ਕਿਸੇ ਚੀਜ਼ ਨੂੰ ਐਕਸੈਸ ਆਪਣੀ ਬਾਡੀ ਦੇ ਵਿੱਚ ਪਾਉਂਦੇ ਹੋ ਤੇ ਉਹਦਾ ਸਾਈਡ ਇਫੈਕਟ ਹੁੰਦਾ, ਚਾਹੇ ਉਹ ਵਿਟਾਮਿਨ ਸੀ ਹੋਵੇ, ਈਵਨ ਐਕਸੈਸ ਤੁਸੀਂ ਰੋਟੀ ਖਾ ਲਓ ਉਹਦਾ ਸਾਈਡ ਇਫੈਕਟ ਹੈ ਜੀ। ਡਾਕਟਰ ਸਾਹਿਬ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਰਹਿ ਗਿਆ, ਬੜੀਆਂ ਅੱਛੀਆਂ ਅੱਛੀਆਂ ਗੱਲਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਡਾਕਟਰ ਸਾਹਿਬ ਤੋਂ ਸੁਣਿਆ। ਡਾਕਟਰ ਸਾਹਿਬ, ਪੰਜਾਬ, ਪੰਜਾਬੀਅਤ, ਹਾਂਜੀ, ਅਤੇ ਅੱਜ ਦੇ ਮਾਹੌਲ 'ਚ ਜਿਹੜੇ ਬੱਚੇ ਗਰੋ ਅਪ ਹੋ ਰਹੇ ਨੇ ਅਮਰੀਕਾ ਦੇ ਵਿੱਚ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ ਹੈ, ਉਹਨਾਂ ਦੇ ਬਾਰੇ ਤੁਸੀਂ ਕੁਛ
ਸਾਡੇ ਦਰਸ਼ਕਾਂ ਨੂੰ ਦੱਸੋ। ਦੇਖੋ ਜੀ, ਪੰਜਾਬੀ ਆਪਣੀ ਮਾਂ ਬੋਲੀ ਆ। ਹਾਂਜੀ, ਮੈਨੂੰ ਕੇਦਾਰਨਾਥ ਸਿੰਘ ਜੀ ਦੀ ਇੱਕ ਛੋਟੀ ਜਿਹੀ ਪੰਥੀਆਂ ਯਾਦ ਆ ਰਹੀਆਂ। ਉਹਨਾਂ ਨੇ ਲਿਖਿਆ, ਜੈਸੇ ਜੈਸੇ ਚਿੜੀਆਂ ਲੌਟਤੀ ਹੈ ਬਿਲੋਂ ਮੇਂ, ਹਾਂਜੀ, ਕੰਨ ਫੋੜਾ ਲੌਟਤਾ ਹੈ ਕਾਟ ਕੇ ਪਾਸ, ਵਾਯੂ ਯਾਨ ਲੌਟਤੇ ਹੈ ਏਕ ਕੇ ਬਾਅਦ ਏਕ, ਲਾਲ ਅਸਮਾਨ ਮੇਂ ਪਿਆਰੇ ਪਸਾਰੇ ਹੋਏ ਹਵਾਈ ਅੱਡੋ ਕੀ ਤਰਫ, ਉਹ ਮੇਰੀ ਭਾਸ਼ਾ, ਮੈਂ ਲੌਟਤਾ ਹੂੰ ਤੁਮ ਮੇਂ। ਸਾਡੇ ਘਰ ਚ ਮੈਂ ਬਾਹਰ ਜੋ ਮਰਜ਼ੀ ਬੋਲੀ ਜਾਵਾਂ, ਘਰ ਚ ਆ ਕੇ ਮੈਨੂੰ ਲੱਗਦਾ ਮੈਂ ਆਪਣੇ ਘਰ ਤੇ ਪੰਜਾਬ ਚ ਆ ਗਿਆ। ਆਪਾਂ ਨੂੰ ਆਪਣੇ ਬੱਚਿਆਂ ਨੂੰ ਪੰਜਾਬੀ ਦੀ ਬੋਲੀ ਸਿਖਾਉਣੀ ਚਾਹੀਦੀ ਹੈ, ਅਦਰਵਾਈਜ਼ ਇਹ ਬੋਲੀ ਅਗਲੀ ਜਨਰੇਸ਼ਨ ਚ ਵੈਨਿਸ਼ ਹੋ ਜਾਏਗੀ। ਜੀ, ਪੰਜਾਬੀ ਮਾਂ ਬੋਲੀ ਹੈ, ਪੰਜਾਬੀ ਦੀ ਕਲਚਰ ਕਿੰਨੀ ਚੰਗੀ ਹੈਗੀ ਹੈ, ਪੰਜਾਬੀ ਦਾ ਲਿਟਰੇਚਰ ਕਿੰਨਾ ਚੰਗਾ ਹੈ, ਜੇ ਅਸੀਂ ਨਹੀਂ ਪੜ੍ਹਾਵਾਂਗੇ ਫਿਰ ਉਹ ਸਭ ਖਤਮ ਹੈ। ਜੀ ਜੀ, ਅਤੇ ਜਿਵੇਂ ਕਿ ਕਰੋਨਾ ਦੇ ਇਸ ਮਾਹੌਲ ਦੇ ਵਿੱਚ ਪੇਰੈਂਟਸ ਘਰੇ ਹੀ ਨੇ, ਬੱਚੇ ਵੀ ਘਰੇ ਹੈਗੇ ਨੇ, ਅਤੇ ਉਹ ਸਿਖਾਉਣਗੇ ਪੰਜਾਬੀ ਬੋਲਦੇ, ਪਰ ਮੈਂ ਦੇਖਿਆ ਕਿ ਮਾਂ ਬਾਪ ਹੀ ਨਹੀਂ ਪੰਜਾਬੀ ਬੋਲਦੇ, ਉਹ ਖੁਦ ਵੀ ਆਪਣੇ ਬੱਚਿਆਂ ਨਾਲ ਅੰਗਰੇਜ਼ੀ ਬੋਲਦੇ ਹੈਗੇ ਆ। ਕਿਉਂਕਿ ਆਪਣਾ ਲੋਕਾਂ ਦਾ ਇੱਕ ਮਿਥ ਹੋ ਗਈ ਹੈ, ਉਹ ਮਿਥ ਇਹ ਹੈ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੈ ਨਾ ਹਿੰਦੁਸਤਾਨ ਚ, ਉਹ ਅੰਗਰੇਜ਼ੀ ਬੋਲੇਗਾ, ਜਿਹੜਾ ਕੋਈ ਹਿੰਦੀ ਬੋਲਦਾ ਜਾਂ ਪੰਜਾਬੀ ਬੋਲਦਾ ਉਹਨੂੰ ਕਹਿੰਦੇ ਇਹ ਤਾਂ ਅਨਪੜ੍ਹ ਹੈ, ਜਿਹੜਾ ਇੰਗਲਿਸ਼ ਬੋਲਦਾ, ਜਿਹੜਾ ਉੱਥੇ ਲੋਕ ਕਈ ਕਹਿੰਦੇ ਹੈਗੇ ਆ ਆਈ ਡੋਂਟ ਹੈਵ ਵੈਰੀ ਗੁੱਡ ਹਿੰਦੀ ਐਂਡ ਪੰਜਾਬੀ, ਬਚਪਨ ਤੋਂ ਸਿੱਖੀ ਹੈ ਮੈਂ ਇੱਥੇ, ਅਸੀਂ ਰੋਜ਼ ਇੰਗਲਿਸ਼ ਹੀ ਬੋਲਦੇ ਹਾਂ ਪਰ ਪੰਜਾਬੀ ਤੁਹਾਡੀ ਬੋਲੀ ਹੈ, ਘਰ ਆ ਕੇ ਪੰਜਾਬੀ ਬੋਲੋ, ਉਹਨਾਂ ਨੂੰ ਬੋਲਣੀ ਚਾਹੀਦੀ ਹੈਗੀ, ਉਹ ਬਹੁਤ ਵੱਡੀ ਗਲਤੀ ਕਰ ਰਹੇ ਜੀ, ਆਪਣੀ ਕਲਚਰ ਤੋਂ ਆਪਣੇ ਬੱਚਿਆਂ ਨੂੰ ਬਹੁਤ ਦੂਰ ਲੈ ਕੇ ਜਾ ਰਹੇ ਨੇ ਜੀ, ਇਹ ਰਿਕਵਰ ਨਹੀਂ ਹੋਣਾ। ਜੀ ਜੀ, ਡਾਕਟਰ ਸਾਹਿਬ ਇੱਕ ਗੱਲ ਹੋਰ, ਜਿਹੜੇ ਸਾਡੇ ਘਰ ਦੇ ਬਜ਼ੁਰਗ ਨੇ ਜਿਨ੍ਹਾਂ ਦੇ ਕੋਲ ਜਾ ਕੇ ਸਾਡੇ ਬੱਚੇ ਬੈਠਦੇ ਨੇ, ਜਾਂ ਉਹ ਪੰਜਾਬੀ ਹੀ ਬੋਲਦੇ ਹੈ, ਅਤੇ ਬੱਚਿਆਂ ਦਾ ਵਿਹਾਰ ਆਪਣੇ ਬਜ਼ੁਰਗਾਂ ਦੀ ਤਰਫ ਕਿੱਦਾਂ ਹੋਣਾ ਚਾਹੀਦਾ? ਦੇਖੋ ਜੀ, ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ ਆਪਣੇ ਫਰੈਂਡ ਸਮਝਣਾ ਚਾਹੀਦਾ ਜੀ, ਕਿਉਂਕਿ ਉਹਨਾਂ ਕੋਲ ਹੀ ਬੱਚਿਆਂ ਵਾਸਤੇ ਟਾਈਮ ਹੈ ਇਸ ਟਾਈਮ ਜੀ। ਤੁਸੀਂ ਆਪਣੇ ਬਜ਼ੁਰਗਾਂ ਵੱਲ ਜਾਓ, ਤੁਸੀਂ ਉਹਨਾਂ ਨਾਲ ਈਵਨ ਲੂਡੋ ਵੀ ਖੇਡ ਲਓਗੇ, ਕੈਰਮ ਬੋਰਡ ਖੇਡ ਲਿਆ ਜੀ, ਚਾਰ ਗੱਲਾਂ ਮਾਰ ਲਈਆਂ, ਉਹਨਾਂ ਨੂੰ ਖੁਸ਼ੀ ਤਾਂ ਹੋਏਗੀ ਹੋਏਗੀ, ਤੁਸੀਂ ਵੀ ਕੁਛ ਆਪਣੇ ਆਪ ਨੂੰ ਬਿਜ਼ੀ ਰੱਖਦੇ ਹੋ ਉਹ ਐਕਟੀਵਿਟੀ 'ਚ ਜੀ। ਦੇਖੋ ਜੀ, ਇੱਥੇ ਦੀ ਕਲਚਰ ਬਹੁਤ ਚੰਗੀ ਵੀ ਹੈ, ਬਹੁਤ ਮਾੜੀ ਵੀ ਹੈ। ਮੇਰਾ ਤਾਂ ਕਹਿਣ ਦਾ ਮਕਸਦ ਹੈ ਵੀ ਜਿਸ ਟਾਈਮ ਬੱਚੇ ਸਕੂਲੋਂ ਆਉਂਦੇ ਆ ਉਹਨਾਂ ਦੀ ਮਿੱਟੀ ਝਾੜ ਦਿਓ, ਮਿੱਟੀ ਝਾੜਨ ਦਾ ਮਤਲਬ ਕੋਈ ਮਾੜਾ ਨਹੀਂ ਹੈਗਾ, ਮਿੱਟੀ ਝਾੜਨ ਦਾ ਮਤਲਬ ਇਹ ਵੀ ਉਹਨਾਂ ਨੂੰ ਬੋਲਣ ਦਿਓ, ਕਦੀ ਬੱਚਿਆਂ ਨੂੰ ਬੋਲੋ ਤਾਂ ਨਾ ਰੋਕੋ, ਕਹਿੰਦੇ ਆ ਨਾ ਜੇ ਕੁਛ ਬੋਲੂਗਾ ਕੁਛ ਗੱਲ ਹੀ ਖੋਲੂਗਾ, ਅਸੀਂ ਕਦੀ ਬੱਚਿਆਂ ਨੂੰ ਬੱਚਿਆਂ ਨਾਲ ਆ ਕੇ ਐ ਕਰੀ ਜਾਣਾ, ਅਸੀਂ ਕਦੀ ਨਹੀਂ ਉਹਨਾਂ ਨੂੰ ਰੋਕਿਆ, ਬੋਲੋ, ਫਿਰ ਤੁਸੀਂ ਉਹਨੂੰ ਰਿਫਾਈਨ ਕਰ ਸਕਦੇ ਹੋ ਬੱਚੇ ਨੂੰ ਵੀ ਬੇਟੇ ਆਹ ਜਿਹੜੇ ਤੇਰੇ ਕਿਸੇ ਦੋਸਤ ਨੇ ਗੱਲ ਕਹੀ ਹੈ ਨਾ ਇਹ ਇੱਦਾਂ ਗਲਤ ਹੈ, ਜੇ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਬੱਚੇ ਦੇ ਮਨ 'ਚ ਕੀ ਹੈ, ਤੁਸੀਂ ਉਹਨੂੰ ਕਿੱਦਾਂ ਰਿਫਾਈਨ ਕਰੋਗੇ? ਇਸ ਕਰਕੇ ਕਦੇ ਵੀ ਬੱਚੇ ਨੂੰ ਸਕੂਲ 'ਤੇ ਆਏ ਤੋਂ ਟੋਕੋ ਨਾ, ਚੱਲ ਬੋਲਣਾ, ਤੁਸੀਂ ਆਪਣੇ ਪੈਰ ਪੈਰਾਂ ਨੂੰ ਮਾਰ ਰਹੇ ਹੋ, ਬੱਚਿਆਂ ਦੀ ਖਰਾਬ ਕਰ ਰਹੇ ਹੋ। ਡਾਕਟਰ ਸਾਹਿਬ, ਐਜ਼ ਏ ਡਾਕਟਰ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਲੋਕ ਆਏ, ਬਹੁਤ ਲੋਕ ਚਲੇ ਗਏ, ਕਿਸੇ ਤੋਂ ਕੁਛ ਤੁਸੀਂ ਸਿੱਖਿਆ, ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿਸੇ ਨੇ ਤੁਹਾਡੇ ਤੋਂ ਕੁਛ ਸਿੱਖਿਆ, ਇਸ ਮਾਹੌਲ ਦੇ ਉਤਾਰ ਚੜਾਵ ਦੇ ਵਿੱਚ ਕਈ ਵਾਰੀ ਆਪਾਂ ਡੋਲ ਜਾਂਦੇ ਹਾਂ, ਕਦੇ ਤੁਹਾਡੇ ਕਿਸੇ ਪੇਸ਼ੈਂਟ ਨੂੰ ਦੇਖ ਕੇ ਜਾਂ ਫੈਮਿਲੀ ਨੂੰ ਦੇਖ ਕੇ, ਕਿ ਇਹ ਫੈਮਿਲੀ ਅਤੇ ਪੇਸ਼ੈਂਟ ਦਾ ਰਿਸ਼ਤੇ ਨੂੰ ਦੇਖ ਕੇ ਕਈ ਵਾਰੀ ਆਪਾਂ ਡੋਲ ਜਾਂਦੇ ਹਾਂ, ਕਦੇ ਤੁਹਾਡੇ 'ਤੇ ਇਹੋ ਜਿਹਾ ਸਮਾਂ ਆਇਆ? ਆ ਜਾਂਦਾ ਜੀ, ਕਈ ਵਾਰੀ ਅਸੀਂ ਦੇਖਦੇ ਹਾਂ ਵੀ ਸਪੈਸ਼ਲੀ ਮੈਂ ਹੋਮ ਵਿਜ਼ਿਟ ਕਰਦਾ ਹੁੰਦਾ ਸੀ ਜੀ, ਜਾਂ ਨਰਸਿੰਗ ਹੋਮ ਜਾਣਾ ਜੀ,
ਉੱਥੇ ਤੁਹਾਨੂੰ ਲੱਗਦਾ ਕਈ ਵਾਰੀ ਪੇਸ਼ੈਂਟ ਜਿਹੜੇ ਹੈਗੇ ਆ ਦੇ ਅਟੈਂਡੈਂਟ ਉਦੋਂ ਹੀ ਆਉਂਦੇ ਜਦੋਂ ਚੈੱਕ ਆਉਂਦਾ ਜੀ ਕਿਆ ਕਰ ਸਕਦੇ ਹੋ ਤੁਸੀਂ ਕੁਛ ਨਹੀਂ ਕਰ ਸਕਦੇ ਆਪਣੇ ਬੰਦਿਆਂ ਤੋਂ ਸਮਝਾ ਵੀ ਲਵਾਂਗੇ ਪਰ ਹੈ ਬਹੁਤ ਜ਼ਿਆਦਾ ਇਹ ਅਬਿਊਜ਼ ਹੈ ਐਲਡਰਲੀ ਅਬਿਊਜ਼ ਐਲਡਰੀ ਐਲਡਰੀ ਅਬਿਊਜ਼ ਨੂੰ ਆਪਾਂ ਕਿਸ ਤਰ੍ਹਾਂ ਰੋਕ ਸਕਦੇ ਹਾਂ ਐਜ਼ ਅ ਪੁਆਇੰਟ ਆਫ ਡਾਕਟਰ ਵਿਊਜ਼ ਕਿੱਦਾਂ ਆਪਾਂ ਉਹਨਾਂ ਨੂੰ ਰੋਕ ਸਕਦੇ ਹਾਂ ਦੇਖੋ ਇੱਥੇ ਤਾਂ ਆਪਾਂ ਜ਼ਿਆਦਾ ਨਹੀਂ ਕਰ ਸਕਦੇ ਜੀ ਜੀ ਕਿਉਂਕਿ ਇੱਥੇ ਸੁਸਾਇਟੀ ਜ਼ਿਆਦਾ ਕੰਪਲੈਕਸ ਹੈ ਜੀ ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਹਿੰਦੁਸਤਾਨ 'ਚ ਵੀ ਐਲਡਰਲੀ ਅਬਿਊਜ਼ ਬਹੁਤ ਹੁੰਦਾ ਜੀ ਅਸੀਂ ਇੱਥੇ NRI ਅਸੀਂ ਬੈਠੇ ਹਾਂ ਆਪਾਂ ਇੱਥੋਂ ਪੈਸੇ ਭੇਜਦੇ ਹੈਗੇ ਹਾਂ ਮਾਂ ਬਾਪ 'ਤੇ ਲੱਗਦੇ ਕਿ ਨਹੀਂ ਲੱਗਦੇ ਤਰੀਕਾ ਇਹ ਹੈ ਵੀ ਇੱਕ ਚੰਗਾ ਮੈਚਿਓਰ ਮਿਡਲ ਮੈਨ ਰੱਖੋ ਤੁਸੀਂ ਕਦੀ ਇੱਕ ਬੰਦੇ ਨੂੰ ਪੈਸੇ ਨਾ ਭੇਜੋ ਜੀ ਤੁਸੀਂ ਪੈਸੇ ਦੋ ਬੰਦਿਆਂ ਨੂੰ ਦੱਸ ਕੇ ਭੇਜੋ ਜਿਹੜਾ ਬੰਦਾ ਤੁਹਾਨੂੰ ਰਿਪੋਰਟ ਕਵੇ ਇਹ ਜ਼ਰੂਰੀ ਹੈਗਾ ਆਪਾਂ ਇੱਥੇ ਅਫੋਰਡ ਕਰ ਸਕਦੇ ਹਾਂ ਆਪਾਂ ਮਾਂ ਪਿਓ ਦੀ ਕਰਨੀ ਹੈ ਅਸੀਂ ਬਜ਼ੁਰਗਾਂ ਦਾ ਧਿਆਨ ਰੱਖਣਾ ਹੈ ਅਸੀਂ ਉਨ੍ਹਾਂ ਬੰਦਿਆਂ ਤੋਂ ਜ਼ਿਆਦਾ ਰੱਖ ਸਕਦੇ ਹਾਂ ਫਾਈਨੈਂਸ਼ਲੀ ਪਰ ਕਰਨਾ ਤਾਂ ਉਹਨਾਂ ਨੇ ਆ ਨਾ ਇਸ ਕਾਰਨ ਉਹਨਾਂ 'ਤੇ ਥੋੜ੍ਹਾ ਕੰਟਰੋਲ ਹੋ ਗਿਆ ਡਾਕਟਰ ਸਾਹਿਬ ਇੱਕ ਗੱਲ ਹੈ ਕਿ ਜਿਵੇਂ ਆਪਾਂ ਹੋਸਪਿਸ 'ਤੇ ਗੱਲ ਕੀਤੀ ਹੈਗੀ ਹੈ ਅਤੇ ਤੁਸੀਂ ਕੋਈ ਸੁਨੇਹਾ ਆਪਣੇ ਪੰਜਾਬੀਆਂ ਨੂੰ ਦੇਣਾ ਚਾਹੁੰਦੇ ਹੋ ਜਾਂ ਕੋਈ ਇਸ ਤਰ੍ਹਾਂ ਦੀ ਹੈਲਪਲਾਈਨ ਕਰਨਾ ਚਾਹੁੰਦੇ ਹੋ ਜਿਹਦੇ ਵਿੱਚ ਉਹਨਾਂ ਨੂੰ ਇਹ ਪਤਾ ਚੱਲੇ ਕਿ ਹੋਸਪਿਸ ਗਲਤ ਨਹੀਂ ਹੈਗਾ ਤੁਸੀਂ ਕੁਛ ਆਪਣੇ ਮਾਂ ਬਾਪ ਨਾਲ ਗਲਤ ਨਹੀਂ ਕਰ ਰਹੇ ਹੋ ਸਾਡੇ ਕੋਲ ਟਾਈਮ ਬਹੁਤ ਛੋਟਾ ਹੈ ਕੋਈ ਇਹੋ ਜਿਹਾ ਸੁਨੇਹਾ ਇਹਨਾਂ ਨੂੰ ਦੇਣਾ ਚਾਹੁੰਦੇ ਹੋ ਸੁਨੇਹਾ ਇਹ ਹੈ ਜੀ ਤੁਸੀਂ ਆਪਣੇ ਮਾਂ ਬਾਪ ਨੂੰ ਬੜੇ ਪ੍ਰਾਊਡ ਦੇ ਨਾਲ ਬੜੀ ਕੇਅਰ ਦੇ ਨਾਲ ਵਿਦਾਈ ਦੀ ਤਿਆਰੀ ਕਰਦੇ ਹੋ ਜੀ ਇਹ ਹੋਸਪਿਸ ਹੈ ਜੋ ਤੁਸੀਂ ਨਹੀਂ ਇਕੱਲੇ ਕਰ ਸਕਦੇ ਜੇ ਹੁਣ ਬਾਈ ਦੀ ਵੇ ਘਰ ਦੇ ਵਿੱਚ ਮੀਆਂ ਬੀਬੀ ਕੰਮ ਕਰਦੇ ਆ ਦੋ ਬੱਚੇ ਹੈਗੇ ਆ ਮਦਰ ਬਿਮਾਰ ਹੋ ਗਈ ਹੋਸਪਿਸ ਵਾਲਿਆਂ ਨੇ ਤੁਹਾਡੇ ਤੋਂ ਜ਼ਿਆਦਾ ਕੇਅਰ ਕਰਦੇ ਨੇ ਉਹਨਾਂ ਦੀ ਪਰ ਹਾਂ ਰੱਖੋ ਘਰ ਚ ਗਰੁੱਪ ਹੋਮ ਚ ਰੱਖ ਜਾਓ ਜੀ ਪਰ ਹੁਣ ਤੁਸੀਂ ਇਹ ਕਹਿ ਰਹੇ ਕਿ ਤੁਹਾਡੇ ਹੁਣ ਬਈ ਤੁਸੀਂ ਆਪਣੇ ਪੇਰੈਂਟਸ ਦੀ ਜਾਂ ਤੁਹਾਡੇ ਆਪਣੇ ਲਵਡ ਵਨ ਦੀ ਜਿਹਨਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ ਉਹਨਾਂ ਨੂੰ ਤੁਹਾਨੂੰ ਵਿਦਾ ਕਰਨ ਦੀ ਉਹਨਾਂ ਦੀ ਤਿਆਰੀ ਇਹੀ ਹੋਸਪਿਸ ਹੈ ਅਤੇ ਇਹ ਕੁਛ ਬੁਰਾ ਨਹੀਂ ਹੈਗਾ ਮੈਂ ਆਈ ਰਾਈ ਮੈਂ ਸਹੀ ਹਾਂ ਇੱਥੇ ਬਿਲਕੁਲ ਜੀ ਬਿਲਕੁਲ ਠੀਕ ਕਹਿ ਰਹੇ ਹੋ ਕੋਈ ਬੁਰਾ ਨਹੀਂ ਹੈਗਾ ਤੁਸੀਂ ਉਹਨਾਂ ਦੀ ਐਡੀਸ਼ਨਲ ਕੇਅਰ ਵਾਸਤੇ ਇੰਤਜ਼ਾਮ ਕਰ ਰਹੇ ਹੋ ਜਦ ਜੇ ਕੇਅਰ ਦੇ ਨਾਲ ਠੀਕ ਹੋ ਜਾਂਦੇ ਤੁਸੀਂ ਜਦ ਤੁਹਾਡਾ ਰਾਈਟ ਹੈ ਜਦ ਮਰਜ਼ੀ ਹੋਸਪਿਸ ਤੋਂ ਉਹਨਾਂ ਨੂੰ ਬਾਹਰ ਲੈ ਲਓ ਜੀ ਇਹਦੇ ਵਾਸਤੇ ਕਾਗਜ਼ ਸਾਈਨ ਕਰਨਾ ਹਾਂਜੀ ਇਹਦੇ ਵਾਸਤੇ ਕੋਈ ਹੈਲਪਲਾਈਨ ਹੈਗੀ ਹੈ ਇੱਥੇ ਹੋਸਪਿਸ ਹੈ ਕੰਪਨੀਆਂ ਜਿਹੜੀਆਂ ਉਹਨਾਂ ਦੀ ਹੈਲਪਲਾਈਨ ਅਵੇਲੇਬਲ ਹੈਗੀ ਆ ਬੈਨਰ ਵਾਲਿਆਂ ਦੀ ਅੱਛੀ ਹੈਲਪਲਾਈਨ ਹੈ ਹਾਂਜੀ ਜੀ ਅਤੇ ਉਹ ਤੁਹਾਨੂੰ ਅਪਰੋਚ ਕਰਦੇ ਹੈ ਡਾਕਟਰ ਅਪਰੋਚ ਕਰਦਾ ਡਾਕਟਰ ਕਹਿੰਦਾ ਹੈਲਪਲਾਈਨ ਵਾਸਤੇ ਜਾਂ ਆਪਣਾ ਹੋਸਪਿਸ ਵਾਸਤੇ ਕਿ ਕਿਸ ਤਰ੍ਹਾਂ ਇਹਦਾ ਕਿਸ ਤਰ੍ਹਾਂ ਪ੍ਰੋਸੀਜਰ ਕਿਸ ਤਰ੍ਹਾਂ ਹੈਗਾ ਇਨ ਤੁਹਾਡੇ ਪ੍ਰਾਇਮਰੀ ਕੇਅਰ ਡਾਕਟਰ ਨੇ ਤੁਹਾਨੂੰ ਗਾਈਡ ਕਰਨਾ ਜੀ ਉਹ ਤੋਂ ਬਾਅਦ ਫਿਰ ਐਜ਼ ਆ ਰੂਲ ਇੱਥੇ ਜਿੱਦਾਂ ਹੁਣ ਐਰੀਜ਼ੋਨਾ ਦਾ ਰੂਲ ਹੈ ਵੀ ਤੁਹਾਨੂੰ ਤਿੰਨ ਉਹਨਾਂ ਨੇ ਚੁਆਇਸਿਸ ਦੇਣੀਆਂ ਜੀ ਇੱਕ ਚੁਆਇਸ ਨਹੀਂ ਦੇ ਸਕਦੇ ਜੀ ਉਹਦੇ ਵਿੱਚ ਜਾ ਕੇ ਤੁਸੀਂ ਬੇਸਿਕਲੀ ਉਹਦੇ ਪੇਸ਼ੈਂਟਸ ਨੂੰ ਮਿਲੋ ਦੋਵਾਂ ਚਾਰਾਂ ਨੂੰ ਫਿਰ ਤੁਸੀਂ ਡਿਸੀਜ਼ਨ ਲਓ ਜੀ ਫਿਰ ਉਸ ਹੋਸਪਿਸ ਦਾ ਮੈਡੀਕਲ ਡਾਇਰੈਕਟਰ ਆ ਕੇ ਇਹਨੂੰ ਫਰਦਰ ਪੇਸ਼ੈਂਟ ਨੂੰ ਹੋਸਪਿਸ ਕੇਅਰ 'ਚ ਪਾਉਂਦਾ ਜੀ ਜੀ ਜਿਸ ਤਰ੍ਹਾਂ ਕਿ ਅਸੀਂ ਦੇਖਿਆ ਅਸੀਂ ਗੱਲਾਂ ਕਰ ਰਹੇ ਸੀ ਆਮਣੇ ਸਾਹਮਣੇ ਡਾਕਟਰ ਟਕਿਆਲ ਜੀ ਨਾਲ ਡਾਕਟਰ ਸਾਹਿਬ ਤੁਹਾਡਾ ਟਾਈਮ ਸਾਡੇ ਚੈਨਲ ਨੂੰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੱਲਾਂ ਤਾਂ ਹੋਰ ਵੀ ਨੇ ਗੱਲਾਂ ਖਤਮ ਹੀ ਨਹੀਂ ਹੋਣੀਆਂ ਪਰ ਫਿਰ ਮਿਲਾਂਗੇ ਤੁਹਾਨੂੰ ਇਹਦੇ ਹੀ ਚੈਨਲ ਦੇ ਵਿੱਚ ਔਰ ਤੁਸੀਂ ਵੀ ਜਿਸ ਤਰ੍ਹਾਂ ਕਿ ਦੇਖਿਆ ਕਿ ਡਾਕਟਰ ਸਾਹਿਬ ਦੇ ਨਾਲ ਗੱਲਾਂ ਕੀਤੀਆਂ ਹੈਗੀਆਂ ਨੇ ਆਮਣੇ ਸਾਹਮਣੇ ਅਤੇ ਅਸੀਂ ਹੁਣ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਕਰੋਨਾ ਤੋਂ ਬਚਾਈ ਰੱਖੇ ਇਸ ਦੇ ਨਾਲ ਹੀ ਟੋਕ ਟਾਈਮ ਦੇ ਵਿੱਚ ਫਿਰ ਮਿਲੇਗੀ ਫਿਰ ਮਿਲਾਂਗੇ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ